जस टीवी देख रहे हो तुसीं, मैं केपी सिंह तुहाडा स्वागत करदा। मिशन 2019 दा रौला पै रहा है। सब तो विचाले एक बहुत वड्डी खबर आती है, ड्रग अफसर का मर्डर कर दिता जाता है। नेहा शोरी उस औरत का नाम है जिहड़ी ड्रग अफसर है जिसका मर्डर किया जाता है। इस मर्डर के पिछे कितने माफिया तो नहीं है, ड्रग माफिया तो नहीं है, यहोजे कई सवाल पूछे जाते हैं। क्योंकि पीड़ित परिवार यह कह रहा कि साड़ी धी है जिहड़ी वो ड्रग माफिया के खिलाफ लड़ रही सीगी, तो ड्रग जे पैडलर है कि उन्हों का सिकंजा जिहड़ा वो तोड़न की कोशिश कर रही सीगी। इस सब के विचाले असीं कुछ सवाल पूछांगे, ड्रग ते मर्डर का कनैक्शन की? अभी बहस क्यों कर रहे हैं, नेहा शोरी का कतल होया इसे करके बहस कर रहे हैं। हाई प्रोफाइल नेहा कतलकांड मामले सूबे की सियासत पक चुकी है। नशे खिलाफ सूबा सरकार के दावे से विरोधियों ने सवाल चुके। ड्रग अफसर के कतल की जांच ली इस सब के विचाले SIT का गठन कर दिया गया। पंजाब के मुख्यमंत्री के दिशा निर्देश तो बाद जांच टीम बनी है। सोशल मीडिया से भी इंसाफ की मांग तेज हो रही है। इस डिबेट के वड्डा सवाल एक ही पुछांगे, वड्डा सवाल असीं यह पुछांगे कि ड्रग अफसर नेहा शोरी के कतल पिछे ड्रग माफिया? इस सवाल पर बहस करांगे। खास पैनल साडा मौजूद हैगा, उन्हां दा तारुफ करा रहे हैं शशिकांत, साबका DGP ने, जिन्हां ते शशिकांत ने ड्रग के खिलाफ बड़ी लड़ाई लड़ी हैगी। शशिकांत जी, तुहाडा बहुत स्वागत है। गुरमनीत सिंह मांगट कांग्रेस से बुला रहे हैं, मांगट साहब तुहाडा बहुत स्वागत है। अमरजीत तारनी श्रोमणी अकाली दल बुला रहे हैं, तारनी साहब तुहाडा बहुत स्वागत है। बूटा सिंह विराखी पंजाब एकता पार्टी अडहॉक से बुला रहे हैं, बूटा सिंह विराखी तुहाडा बहुत स्वागत है। तो सब तो पहला सवाल गुरमनीत सिंह मांगट तुहानूं करना चाहूँगा। हाँ जी, तुसीं इह कह के पहला झाड़ लोगे कि जांच चल रही है, इस तों अगे भी कुछ कह सकदे हो? देखो जी, सब तो पहला तो ओपनिंग दे विच मैं ही कहना चाहूँगा कि यह बड़ा अनफॉर्चुनेट इंसीडेंट होया है, तो पल्ला झड़न वाली कोई गल नहीं जी, क्योंकि वो बंदा कोई हार्डकोर क्रिमिनल भी है नहीं सीगा, तो कोई किसी दी इंटेंशंस नहीं जान सकता। सो टिल दी टाइम सर, टिल दी टाइम दी प्रोब इज ऑन, ठीक है, जो भी फैक्ट सामने आएंगे, तो जे बाई चांस कोई यहोजे लिंक पाया जाता है या कोई भी फैक्टर कोई इंडिकेट करता है जिदे विच किसे दा भी सरकार नूं लगदा ड्रग माफिया तां नहीं सी पिछे सर, इट इज़ टू अर्ली टू कमेंट। पीड़ित परिवार नूं लगदा, सरकार नूं लगदा कि नहीं लगदा? सर देखो, जे मैं तुहानूं पहले ही कह चुकिया, मुख्यमंत्री साहब ने बड़ा स्ट्रिक्ट एडमिनिस्ट्रेशन नूं कहा भी जो भी है फैक्ट्स उन्हों वेरीफाई किया जाए, तो जिहड़ा सच है वो सामने आ जाएगा। सरकार दे मुताबिक ड्रग माफिया पंजाब विच हैगा कि नहीं हैगा? सर ड्रग माफिया तो ये ड्रग माफिया सीगा, असी किसी हद तक उन्हां दे ड्रग माफिया पंजाब विच है या नहीं? देखो जी, पंजाब विच ड्रग दा इशू सीगा। इशू नहीं, मैं माफिया पुछिया, ड्रग माफिया पंजाब विच है या नहीं? माफिया देखो जी, गैंगस्टर खत्म करते आ 21 गल नु गोल मुल्क घुमा रहे हो। मैं सिंपल जो सवाल करदा, मैं बड़े साधारण सवाल करदा हुंदा, बिल्कुल मांगड़ साहब, पंजाब विच ड्रग माफिया है या नहीं? जे मेरा जवाब यही है जी, ड्रग माफिया दी लख तोड़ दिता गया है, और ड्रग माफिया पर अजे भी है सर। हुण इहदा मतलब इही होया ना, इही होया ना इहदा मतलब? देखो जे तुसीं नहीं बोल सकदे, मैं कह दिंदा तुहानूं सर, मैं उहदा जवाब आज ना दे दो। मैं कह रहा भी 100% नहीं एलिमिनेट होया, पर जस हैगा आ जो भी हैगा है, ओदे ते पुलिस ते साडी सरकार कार्रवाई करेगी। बुढ़ा सिंह बराजी, पंजाब विच ड्रग माफिया है? देखो KP जी, ड्रग माफिया भी है, बाकी भी तमाम तरह के माफिया पंजाब के उत्ते हैगे आ। काब्ज ने द माफिया दिनों दिन स्ट्रोंग होंदे जा रहे हैं, आम सिटीजन डर दे विच ने, क्योंकि जिते ऑफिसरां दी कोई जान नू सुरक्षित है नहीं गा, तो आप सारे ही जानते हैं पिछे जी एक टेप भी वायरल हुई सी इन्हां दे मिनिस्टर दी, जिहड़ा शरेआम DSP नू धमकियां दे रहा, वह लैंड माफिया नू लैके दे रहा सीगा। माफिया तो हैगा जी, तो मैं इतने होर भी सबमिट करना चाहुंदा बई, मुकम्मल तौर पर यह जे माफिया खत्म नहीं किए जा सकते, पर जरूरी ये आ भी जिहड़े ईमानदार ऑफिसर ने उन्होंने हलाशेरी दी जाए, उन्होंने प्रोटैक्शन की जाए, उन्होंने किमें ना किमें बूस्टिंग दी जाए, तो जो होर तकड़े होकर लड़न। पर जी घटना घड़ी आ नेहा जी की, तो इन्हें सारा ही एक चंगे जिहड़े सोबर सिटीजन सीगे उन्होंने सोचण लई ते आपदे आप नू बैकफुट ते लियाउण लई मजबूर करता, क्योंकि कैप्टन सरकार नू जिन्ना करना चाहीदा सीगा ओना नहीं होया। जे मैं सुरक्षा की गल करा, अज ईमानदार ऑफिसर्स कोले सुरक्षा है नहीं गी, जिहड़े थर्ड ग्रेड पॉलिटिशियंस ने ओ सुरक्षा लैके घूम रहे ने, तां करके पंजाब दे विच पॉलिटिशियन द नैक्सिस दे नाल जिहड़े माफिया ए चलदे ने, ड्रग्स माफिया अज भी एग्जिस्ट करदा।
बिल्कुल हैगा जी, बिल्कुल ग्रेड हैगा, बिल्कुल हैगा। एक वो मेंटली ऑपरेट नहीं होंदे केड़े थर्ड ग्रेड पॉलिटिशियन। मैं दसदा जी तुहानू, एक टाइम सीगा जदों बादल साहब ने ना आपदे ड्राइवर नू टिकट दे के एमपी बना के भेजता उत्थे, एक तां ग्रेड ओ हुंदा ते एक ग्रेड चंगे चंगे अपने नेता रहे ने जिन्हां ने देश नू चंगी सेध दित्ती ने। अज पंजाब विच भी ओह जे पॉलिटिशियन ने सिर्फ ते सिर्फ आपदी होमे लई जां ओह जे लोकां नू बगड़ा के आपां मुद्दे थोड़ा पटक जावांगे। तारनी साहब, तुहाडियां नाकामियां दा अज देखो साढ़े तो कोई इल्जाम नहीं हैगा, इहदा इल्जाम तुसीं लाउंदे आ और तुसीं तां हमेशा लाउंदे ही रहने आ। बिल्कुल साडियां नाकामियां नहीं, साडे टाइमां दे विच इस तरह दीआं कदे गल्लां नहीं होईआं जदों बहू बेटियां दी इज्जत शरेआम चराहिआं दे विच लुट्टी जांदी होवे। देखो कल दी इक नेहा छोरी दी ओह गल नहीं, इक ऐसी बच्ची और उस दी शकल सूरत देख के यह लगता भी इस बच्ची ने किन्नी जिंदगी हाले जीना सी। और नंबर दो, इस दे पिछे दो तीन गल्लां ये हैगियां कि मेरा आपदा देखो जी जिहड़ा आर्म लाइसेंस हैगा हाले तक जमा हैगा, किसी ने नहीं दिता हैगा, हालांकि मैं सारी दिहाड़ी इत्थे घूमता रहिंदा। पर इस बंदे नूं आर्म लाइसेंस किहने दिता, इहदा असला लाइसेंस जदों कि जिहड़ा हैगा कोड ऑफ कंडक्ट लग चुका, इहदा असला हुण तक जमा क्यों नहीं कराया? इलैक्शन कमीशन कित्थे सुत्ता पिया? सरकार कित्थे सुती पई हैगी आ? और दूजी गल, ये फस्ट इंसीडेंस नहीं है, इस जिहड़ी लैबोरेटरी हैगी इहदे विच दूसरा इंसीडेंस हैगा इहनां दे टाइम दे विच दूजी बार, क्योंकि गल ये हैगी है पोला ड्रग जिहड़ा मर्डर ड्रग केस सी उहदी सारी दी सारे जिहड़े सैंपल वगैरह सी उत्थे सी। इस तों अलावा मैं तुहानूं इक होर गल दस्सदा, तुहानूं इस विच कोई सियासी नेक्सस लगदा? ਮੈਨੂੰ ਦੇਖੋ ਮੈਂ ਸਿਆਸੀ ਤਾਂ ਨਹੀਂ ਕਹਿ ਸਕਦਾ, ਮੈਂ ਇਹ ਕਹਿਣਾ ਸਿਆਸੀ ਨੈਕਸਸ ਕਿਉਂ ਨਹੀਂ ਕਹਿ ਸਕਦਾ, ਮੈਂ ਇਸ ਕਰਕੇ ਕਹਿੰਦਾ ਜੇ ਭੁੱਲਿਆ ਜ਼ਿਕਰ ਕਰਦੇ ਪਏ ਹੋ, ਜੇ ਤੁਸੀਂ ਕਹਿ ਰਹੇ ਉੱਥੇ ਸਬੂਤ ਹੋ ਸਕਦੇ ਆ, ਉੱਥੇ ਸਬੂਤ ਪਏ ਸੀਗੇ, ਇਹਦੇ ਵਿੱਚ ਕੋਈ ਸਿਆਸੀ ਨੈਕਸਸ ਵੀ ਹੋ ਸਕਦਾ ਫਿਰ ਕਿ ਨਹੀਂ? ਤੁਹਾਨੂੰ ਇਹ ਸ਼ੱਕ ਕਿਉਂ ਨਹੀਂ ਹੈਗਾ? ਮੈਂ ਦੱਸਦਾ ਜੀ ਤੁਹਾਨੂੰ, ਦੇਖੋ ਮੈਨੂੰ ਇਹ ਜ਼ਰੂਰ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਦੇਖੋ ਇਹਨਾਂ ਲੋਕਾਂ ਦੇ ਜਿਹੜੇ ਇਸ ਤਰ੍ਹਾਂ ਦੇ ਡਰੱਗ ਪੈਡਲਰ ਹੁੰਦੇ ਆ ਇਹਨਾਂ ਦੇ, ਹੁਣ ਤੁਸੀਂ ਇਸ ਸਵਾਲ ਤੇ ਬੜਾ ਸੰਭਲ ਸੰਭਲ ਕੇ ਬੋਲਣ ਲੱਗ ਪਏ, ਪਹਿਲਾਂ ਤੁਸੀਂ ਇੱਕ ਮਿੰਟ ਚ ਕਹਿਤਾ ਸੀਗਾ ਤੁਸੀਂ ਇਲਜ਼ਾਮ ਲਾਉਂਦੇ ਹੋ, ਮੈਂ ਕੋਈ ਲਾ ਰਿਹਾ, ਚਲੋ ਮੈਂ ਇਹ ਗੱਲ ਕਹਿਣਾ, ਤੁਸੀਂ ਇਸ ਬਿਆਨ ਤੇ ਬੜਾ ਸੰਭਲ ਸੰਭਲ ਕੇ ਬੋਲਣ ਲੱਗ ਪਏ, ਕੀ ਗੱਲ ਹੋ ਰਹੀ? ਇਸ਼ਾਰਾ ਕਿਹਦੇ ਵੱਲ ਜਾਂਦਾ ਹੈ? ਸਰਕਾਰ ਦੀ ਜ਼ਿੰਮੇਵਾਰੀ ਹੈਗੀ ਆ, ਸਰਕਾਰ ਕਿਹਦੇ ਵੱਲ ਜਾਂਦਾ ਹੈ? ਤੁਸੀਂ ਕੀ ਕਰਦੇ ਪਿਆ ਇਸ਼ਾਰਾ ਜਾਨਾ ਫੜਾਉਣਾ? ਸਰਕਾਰ ਦੀ ਜ਼ਿੰਮੇਵਾਰੀ ਹੈਗੀ ਆ, ਤੁਸੀਂ ਬਿਆਨਬਾਜ਼ੀਆਂ ਕਰੀ ਜਾਂਦੇ ਹੋ, ਬਿਆਨਬਾਜ਼ੀਆਂ ਨਹੀਂ ਕਰ ਰਹੇ ਸਰਕਾਰ ਦੀ, ਤੁਸੀਂ ਬਿਆਨਬਾਜ਼ੀਆਂ ਕਰੀ ਜਾਂਦੇ ਹੋ, ਮੈਂ ਸਵਾਲ ਕਰਦਾ ਪਿਆ ਤੁਸੀਂ ਬਿਆਨਬਾਜ਼ੀ ਕਰਨੀ ਕਿਉਂ ਕਰਦੀ? ਸਰਕਾਰ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਹੋਈ, ਤੁਹਾਨੂੰ ਇੱਕ ਮਿੰਟ ਫਿਰ ਤਾਰੀ ਸਾਹਿਬ, ਤੁਹਾਨੂੰ ਸਿਆਸੀ ਨੈਕਸਸ ਲੱਗਦਾ? ਕੋਈ ਸਿਆਸੀ ਨੈਕਸਸ ਲੱਗਦਾ? ਕੋਈ ਸਰ ਮੈਂ ਪਹਿਲਾਂ ਵੀ ਕਹਿ ਚੁੱਕਿਆ ਹੈ, ਨਹੀਂ ਹੁਣ ਤੁਸੀਂ ਇੱਕ ਮਿੰਟ ਚ ਬਦਲ ਜਾਂਦੇ ਹੋ, ਮੈਂ ਤਾਂ ਇਹਨਾਂ ਦੇ ਤੁਸੀਂ ਇੱਕ ਮਿੰਟ ਚ ਸਵਾਦ ਲੈਣ ਲੱਗ ਪਏ ਸੀਗੇ, ਸਵਾਦ ਨਹੀਂ ਜੀ, ਨਹੀਂ ਜੀ ਸਾਹਿਬ, ਤੁਸੀਂ ਇੱਕ ਮਿੰਟ ਚ ਸਵਾਦ ਲੈਣ ਲੱਗ ਪਏ ਸੀ, ਮੈਂ ਸਵਾਲ ਕੀਤਾ ਤਾਂ, ਮੈਂ ਇਹਨਾਂ ਦੀ ਗੱਲ ਚ ਬਦਲ ਕੇ ਵੀ ਇਹਨਾਂ ਨੂੰ ਸਿਆਸੀ ਜੇ ਲੱਗਦਾ ਤੇ ਐਂਗਲ ਇਹਨਾਂ ਵੱਲ ਜਾਂਦਾ, ਤੁਸੀਂ ਸਾਰੇ ਸਿਆਸਤ ਕਰਦੇ ਪਏ ਹੋ, ਸਿਆਸਤ ਕਰਦੇ ਪਏ ਹੋ ਸਾਹਿਬ, ਕੁਝ ਕਹਿ ਹੀ ਨਹੀਂ, ਇੱਕ ਮਿੰਟ ਪਲੀਜ਼ ਪਲੀਜ਼ ਪਲੀਜ਼। ਸ਼ਸ਼ੀ ਕਾਂਤ ਜੀ, ਬਿਨਾਂ ਜਾਂਚ ਪੜਤਾਲ ਤੋਂ, ਬਿਨਾਂ ਕਿਸੇ ਥਿਊਰੀ ਤੋਂ, ਇਹ ਸਭ ਕੁਝ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਿਆਸੀ ਨੈਕਸਸ ਹੋ ਸਕਦਾ? ਅਸੀਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਡਰੱਗ ਮਾਫੀਆ ਹੋ ਸਕਦਾ? ਸ਼ਸ਼ੀ ਕਾਂਤ ਜੀ, ਇਹੋ ਜਿਹੇ ਇਲਜ਼ਾਮਾਂ ਦੇ ਵਿੱਚ ਆਧਾਰ ਕੀ ਹੁੰਦਾ? ਪੁਲਿਸ ਕਿਸ ਤਰੀਕੇ ਨਾਲ ਜਾਂਚ ਪੜਤਾਲ ਕਰਦੀ ਹੈ ਜਦੋਂ ਇਹੋ ਜਿਹੀਆਂ ਖਬਰਾਂ ਬਾਹਰ ਨਿਕਲ ਕੇ ਸਾਹਮਣੇ ਆਉਂਦੀਆਂ? ਦੇਖੋ ਇਹ ਜਿਹੜਾ ਪਰਟੀਕੁਲਰ ਇੰਸੀਡੈਂਟ ਹੈਗਾ, ਇਹਦੇ 'ਚ ਤਿੰਨ ਗੱਲਾਂ ਹੈਗੀਆਂ ਨੇ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਐਗਜੈਕਟਲੀ ਹੋਇਆ ਕੀ। ਕਹਿੰਦੇ ਹੈਗੇ ਨੇ ਕਿ ਜਿਹੜਾ ਲਾਇਸੈਂਸ ਹੈਗਾ ਕੁਛ ਸਮਾਂ ਪਹਿਲੇ ਕੈਂਸਲ ਹੋਇਆ ਸੀ, ਉਹ ਕੁਛ ਸਮੇਂ ਬਾਅਦ ਉਹਦਾ ਮਰਡਰ ਹੋਇਆ ਹੈਗਾ, ਇਹ ਗੱਲ ਜਿਹੜੀ ਹੈਗੀ ਹੈ ਪੂਰਾ ਇਨਵੈਸਟੀਗੇਸ਼ਨ ਹੈਗਾ। ਦੂਜਾ ਜਿਹੜਾ ਇਹਦੇ 'ਚ ਮੁੱਦਾ ਆਉਂਦਾ ਹੈਗਾ ਕਿ ਲੇਡੀ ਆਫਿਸਰ ਨੇ ਆਪਣੇ ਡਿਪਾਰਟਮੈਂਟ ਨੂੰ ਇਹਦੇ ਬਾਰੇ ਇਤਲਾਹ ਦਿੱਤੀ ਸੀ ਕਿ ਨਹੀਂ ਦਿੱਤੀ ਸੀ, ਜੇ ਦਿੱਤੀ ਸੀ ਉਹਦੇ ਸਿਸਟਮ ਦੀ ਫੇਲਿਓਰ ਹੈਗੀ ਹੈ। ਔਰ ਤੀਜੀ ਗੱਲ ਉਹ ਆਉਂਦੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਵੀ ਡਰੱਗ ਸਮਗਲਰਸ ਦਾ ਖੌਫ ਹੈਗਾ ਹੈ ਅਤੇ ਉਹਨਾਂ ਨੂੰ ਜਿਸ ਤਰ੍ਹਾਂ ਦੀ ਨੱਥ ਪੈਣੀ ਚਾਹੀਦੀ ਸੀ ਉਹ ਨੱਥ ਨਹੀਂ ਪਈ ਹੈ। ਸ਼ਸ਼ੀ ਕਾਂਤ ਜੀ, ਜਿਹੜੀ ਗੱਲ ਤੁਸੀਂ ਕਹੀ ਹੈ ਇਹ ਦੱਸਿਆ ਜਾ ਰਿਹਾ ਕਿ ਮਾਮਲਾ 10 ਸਾਲ ਪਹਿਲਾਂ ਜਦੋਂ ਇਸ ਮੁਲਜ਼ਮ ਦੀ ਦਵਾਈਆਂ ਦੀ ਦੁਕਾਨ ਦਾ ਲਾਇਸੈਂਸ ਸਸਪੈਂਡ ਕੀਤਾ ਜਾਂਦਾ, ਚਲੋ 11 ਸਾਲ ਲਾ ਲਓ ਧਾਰਨੀ ਸਾਹਿਬ, ਤੁਹਾਡੇ ਵੇਲੇ ਉਦੋਂ ਮੇਰਾ ਖਿਆਲ ਲਕਸ਼ਮੀ ਕਾਂਤ ਚਾਵਲਾ ਸੀ ਸਿਹਤ ਮੰਤਰੀ, ਧਾਰਨੀ ਸਾਹਿਬ, ਹਾਂ ਉਸ ਵੇਲੇ ਇਹ ਸਭ ਕੁਛ ਹੋਇਆ। 10 ਸਾਲ ਬਾਅਦ ਜੇ ਬਦਲਾ ਲੈਣ ਵਾਲੀ ਥਿਊਰੀ ਜਾਂ 11 ਸਾਲ ਬਾਅਦ ਬਦਲਣ ਵਾਲੀ ਥਿਊਰੀ, ਉਹਦੇ ਵਿੱਚ ਕੋਈ ਦਮ ਹੈ ਜਾਂ ਨਹੀਂ? ਇੱਕ ਪੁਲਿਸ ਅਫਸਰ ਨੂੰ ਕੀ ਲੱਗਦਾ? ਤਾਂ ਹੀ ਮੈਂ ਕਹਿ ਰਿਹਾ ਹੈਗਾ ਇਹਦੇ 'ਚ ਕੋਈ ਹੋਰ ਵੀ ਗੱਲ ਹੋ ਸਕਦੀ ਹੈ, ਇਸ ਕਰਕੇ ਮੈਂ ਤਿੰਨ ਪੋਸੀਬਿਲਿਟੀਜ਼ ਤਿੰਨ ਕੈਟੇਗੋਰੀਜ਼ ਦੇ ਵਿੱਚ ਸਪੈਸ਼ਲ ਦਿੱਤੀਆਂ ਹੈਗੀਆਂ ਨੇ। ਪਹਿਲਾ ਹੈਗਾ ਕੇਸ ਦਾ ਇਨਵੈਸਟੀਗੇਸ਼ਨ, ਦੂਜਾ ਲੇਡੀ ਨੇ ਲਗਾਤਾਰ ਆਪਣੇ ਡਿਪਾਰਟਮੈਂਟ ਨੂੰ ਇਤਲਾਹ ਦਿੱਤੀ ਸੀ, ਨਹੀਂ ਦਿੱਤੀ ਸੀ, ਉੱਥੋਂ ਕੀ ਕਾਰਵਾਈ ਆਈ। ਔਰ ਤੀਜੀ ਗੱਲ ਜਿਹੜੀ ਮੈਂ ਕਹਿ ਚੁੱਕਿਆ ਤੁਹਾਡੇ ਤੋਂ, ਤੁਸੀਂ ਮੈਨੂੰ ਪੁੱਛਿਆ ਨਹੀਂ, ਪੰਜਾਬ ਦੇ ਵਿੱਚ ਡਰੱਗ ਸਮਗਲਰ ਸਨ, ਡਰੱਗ ਸਮਗਲਰ ਹੈਗੇ ਨੇ, ਉਹਨਾਂ ਦਾ ਖੌਫ ਸੀ, ਉਹਨਾਂ ਦਾ ਖੌਫ ਹੈ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਡਰੱਗ ਮਰਡਰ ਤੇ ਸਰਕਾਰ, ਸਵਾਲ ਬਹੁਤ ਸਾਰੇ ਹੈਗੇ ਇਹਨਾਂ ਸਵਾਲਾਂ ਦੇ ਵਿਚਾਲੇ, ਡਰੱਗ ਤੇ ਮਰਡਰ ਦਾ ਕਨੈਕਸ਼ਨ ਕੀ ਹੈਗਾ? ਜੇ ਕਿ ਇਮਾਨਦਾਰ ਅਫਸਰ ਨੂੰ ਇਹੋ ਜਿਹੀ ਸਜ਼ਾ ਮਿਲਦੀ ਹੈ ਕੀ ਆ, ਇਮਾਨਦਾਰ ਅਫਸਰ ਨੂੰ ਕੰਮ ਕਰਨ ਦੀ ਜੇ ਸਜ਼ਾ ਇਹੋ ਜਿਹੀ ਮਿਲਦੀ ਹੈਗੀ ਆ, ਤਾਂ ਫਿਰ ਬਹੁਤ ਵੱਡੇ ਸਵਾਲ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ 'ਤੇ ਵੀ ਉੱਠਦੇ ਆ। ਇਸ 'ਤੇ ਇਕੱਲੀ ਸਿਆਸਤ ਨਹੀਂ ਹੋਣੀ ਚਾਹੀਦੀ, ਇਸ ਨੂੰ ਸਮਝਣਾ ਚਾਹੀਦਾ ਕਿ ਇਸ
नैक्सस के पिछे असल है कौन है, सियासी नैक्सस तो नहीं हैगा, ड्रग माफिया तो नहीं हैगा, तो ड्रग माफिया नाल सियासी नैक्सस तो नहीं हैगा। बहुत सारे कनैक्शन है, सारे कनैक्शन समझने की कोशिश कर रहे इस डिबेट के, असं कोशिश करेंगे कि कुछ तन पत्तन लगे कल ड्रग तो मर्डर का कनैक्शन की ब्रेक तो वापस आ रहे हैं। सवाल एक पूछ रहे हैं, वाला सवाल असं पूछ रहे हैं कि ड्रग अफसर नेहा शोरी के कतल पिछे ड्रग माफिया। बट सिमरा की जो तुम अदालतों के केस लड़ते हो योजे मामलों के, जो योजा मर्डर वाला मामला आता योजे मामले के योजे एविडेंस आ जोड़े उत्तर प्रोड्यूस करने पैंते हैं, जो जी हम इल्जाम तराशी चलते पे, मैं उस तो अगे हट के कानून की गल करना चाह रहा। देखो के पी सिंह जी, बड़ा सेंसिटिव तो सीरीयस मैटर आ, सेंसिटिव भी है तो सीरीयस मैटर भी है। मर्डर होया वा, लेडी ऑफिसर सी ऑन चेयर ऑन ड्यूटी ऑफिस के मर्डर हो रहा वा, तो जितों तक मैं गल करा लीगली तो जिमें सरकार ने वे आपकी इनवैसटीगेशन करे तो लियाँगे की लियाँ की नहीं लिया, पर प्रेमा फसाई गल यह भी बड़ी शर्म की गल आ पंजाब दे विच इनवैसटीगेशन होंगी इनकुआरी होंगी कि टाइम लगता कि नहीं लगता। तो अज कैप्टन अमरिंदर सिंह जिन्हां कोले गृह विभाग आ कंसर्नड एस एस पी एस एच ओ जिहड़े भी रिस्पोंसीबल हैगे आ उन्हां नूं सारयां नूं लैण च खड़ा के उन्हां नूं यह सारा कुछ पुछना चाहिए दसना चाहिए, क्योंकि वो एक सरकार ही जिहड़ी मैं पोलीटिकली गल करां एक नशे नूं खत्म करन लई बनी सीगी, ते अज नशा उवें दा उवें पलप रहा वा, ते जिहड़े ऑफिसर इमानदार हैगे वह भी सुरक्षित है नहीं गे। लीगल तां की आउंदा की नहीं आउंदा, सरकार की लियाउंदी आ की नहीं लियाउंदी, उह बाद दी गल आ, पर प्रेमा वसाई कैप्टन अमरिंदर सिंह बीइंग होम मिनिस्टर ही इज़ रिस्पोंसीबल फॉर द मर्डर ऑफ दैट ऑफिसर। ठीक है मांगड़ साहब, हाँ जी, सवाल यह है कि वैपन आ जिहड़ा वह कुछ दिन पहला खरीदया जाता तो कोड ऑफ कंडक्ट लगा हुंदा पंजाब दे विच, अजे भी लगा होया, बिल्कुल कोड ऑफ कंडक्ट दे विचाले यह वैपन जो खरीदया जाता है इसलिए जिम्मेवार कौन है, तुसीं ऐसी जिम्मेवारी तय कर सकते हो? देखो जी, जिदा कि साढ़े को पैनलिस्ट ने कहा भी बिल्कुल जिम्मे जिहड़ी जवाबदेही है वह साडी सरकार दी बनदी है और असी जवाबदायक है भी, बट हुण जिहड़े जिदा जिदा फैक्ट सामने आ रहे हैं उन्होंने देखा जाएगा, उन्होंने इनवैसटीगेट किया जाएगा और हरेक प्रॉबेबल एंगल जिदा कि डी जी साहब ने कहा आ भी कितने भी कोई भी लूप जिदा एक लूप होल मिल गई जो भी रिस्पोंसीबल बंदा आनू एट हुक लिया जाएगा जी। तो ये मैं फिर कहना चाहूँगा इट इज़ टू अर्ली टू मेक एनी यू नो अजम्पशन। गुरमनीत सिंह मांगड़ साहब, मैं एक बड़ा सिंपल जहा सवाल तुम्हें करना चाहता, हाँ जी, जितों ये रिवालवर जितों ये हथियार खरीदया जाता उसकी जानकारी है जी, वो पुलिस नूं या सरकार नूं इकट्ठी करने विच कितना वक्त लगता है? सर वो देखो जी, जे वो पब्लिक डोमेन दे विच आई है इनफॉर्मेशन, जे इनवैसटिगेशन मांगड़ साहब पब्लिक डोमेन विच नहीं, तुहाडे एसएचओ साहब कह रहे हैं, तो मैं उही कह रहा ना जी, जे पब्लिक डोमेन विच गल तां ही आई है ना किसी पुलिस अधिकारी तो पता लग गया इत्थे केड़ा कोई खुफिया तंत्र बैठा जां ही जासूस बैठे आ, मैं की कह रहा, मैं भी तो यही कह रहा हां भी जे पब्लिक डोमेन च आ गई है तो मतलब इन्वेस्टिगेशन च जो जो फैक्ट सामने आई जा रहे हैं जिथे भी कोई भी लैप्स हैगा जिथे भी कोई भी लूप हैगी है उन्हूं प्लग कीता जाणा, तुहानूं लगदा कि प्रशासन की लापरवाही है या नहीं? देखो इहदे विच जो भी कंसर्न डिपार्टमेंट है उहदे तो बिल्कुल बच बचा के गल्लां करदे, नहीं बच बचा के की है जी, देखो तुसीं खोल के गल क्यों नहीं कर पा रहे? देखो जी, इन्ना कि तुहानूं लोकल पता लग जांदा कि प्रशासन की लापरवाही है या नहीं है। मैं जवाब देना चाहुंदा हां, देखो नेहा जी पंजाब सरकार दे मुलाजम सीगे, साडी सरकार जवाबदेह है, वो शी वॉज पार्ट ऑफ द सिस्टम, जे कैप्टन अमरिंदर सिंह इज पार्ट ऑफ सिस्टम शी वॉज ऑलसो पार्ट ऑफ द सिस्टम, जे उन्होंने किसी ने हमला किया है सिस्टम से हमला किया है। हाँ ये कोई दो राय नहीं है जिथे भी जिहड़ा जिवें लाइसेंस की तुसीं गल करते हो या वैपन की गल करते हो, जे इत्थे भुल हुई है बिल्कुल हुई है, जे जिदा तुसीं दस रहे हो तो जो भी बंदा रिस्पोंसिबल होगा वो ते स्ट्रिक्ट भी साढ़े पास जिदा तुसीं दस रहे हो, जे सिस्टम ते हमला होया 72 घंटे बाद सिस्टम करदा की पिया फिर इन्वेस्टिगेशन ही हमला कर रहा वा, सिस्टम ही विद इन सारा कुछ हो रहा है। हां नहीं नहीं साहब वही बंदे सिस्टम की कहना चाह रहे हो तुसीं? देखो मैं तुहानूं ये दसदा कि कुछ दिन पहला मैं अप्लाई कीता सी, मेरा टोटली उन्होंने रिफ्यूज करता कि कोड ऑफ कंडक्ट लग्या वा, इस करके ना ही थोड़ा अपलाई हो सकता ना ही थोड़ा चढ़ सकता, इस करके ये बिल्कुल ये झूठ बोल रहे हैं। इन्हां दी जिहड़ी गल हैगी है, देखो ज खास तौर पर जिहड़ा आर्म्स लाइसेंस का हैगा सब तो पहला ऑर्डर जिहड़े हैगे है इलैक्शन कमिश्नर वालों इस गल लई हुंदे आ कि जिन्ना असला हैगा उहदियां बकायदा लिस्टां बणियां हुई आ, और मैं तुहानूं दस्सां आधार कार्ड मंगणा हुण तां उहदे ते चढ़ गए ਨਾਲ ਦੀ ਨਾਲ ਮੈਸੇਜ ਆ ਜਾਂਦੇ ਕਿ ਸਾਰੇ ਦੇ ਸਾਰੇ ਤਿਆਰ ਹੈਗੇ ਜਿਹੜੇ ਜਮਾ ਕਰਾਉਂਦੇ ਪਾਰਟੀ ਸਰਕਾਰ ਵੱਲੋਂ ਵੀ ਲਾਇਸ੨ੈਂਸ ਕਿਹਾ ਨਹੀਂ ਇਹ ਤਾਂ ਬਾਅਦ ਦੇ ਵਿੱਚ ਹੋਇਆ ਬਹੁਤ ਸਾਰੇ ਸਵਾਲ ਉਹ ਵੀ ਹੈਗੇ ਨਹੀਂ ਨਹੀਂ ਚਲੋ ਠੀਕ ਹੈ ਮੈਂ ਕਹਿੰਦਾ ਬਹੁਤ ਸਾਰੇ ਸਵਾਲ ਉਹ ਵੀ ਹੈਗੇ ਦੇਖੋ ਸਵਾਲ ਇਹ ਆ ਕੁਐਸਚਨ ਅੱਜ ਸਿਆਸਤ ਨਾ ਕਰੋ ਦੇਖੋ ਕੁਐਸਚਨ ਅੱਜ ਪਤਾ ਕੀ ਹੈਗਾ ਕੁਐਸਚਨ ਇਹ ਹੈਗਾ ਕਿ ਇਹ ਜਿਹੜੀ ਓਲ ਬੋਟਰੀ ਹੈਗੀ ਆ ਜਿਹਦੇ ਵਿੱਚ ਬਹੁਤ ਹੀ ਵੱਡੇ ਵੱਡੇ ਡਰੱਗ ਜਿਹੜੇ ਮਾਫੀਆਸ ਹੈਗੇ ਆ ਉਹਨਾਂ ਦੇ ਕੇਸਿਸ ਜਿਹੜੇ ਹੈਗੇ ਆ ਡੱਬਿਆਂ ਦੇ ਵਿੱਚ ਬੰਦ ਹੈਗੇ ਕਦੋਂ ਦੇ ਬੰਦ ਹੈ
ਦੇਖੋ ਬੰਦ ਬਹੁਤ ਦੇਰ ਤੋਂ ਹੈਗੇ ਕਿੰਨੇ ਸਾਲਾਂ ਤੋਂ ਬਹੁਤ ਦੇਰ ਤੋਂ ਕਿੰਨੇ ਸਾਲਾਂ ਤੋਂ ਨਹੀਂ ਤਾਰਨੀ ਸਾਹਿਬ ਕਿੰਨੇ ਸਾਲਾਂ ਤੋਂ ਅੰਦਾਜ਼ਾ 5 7 ਸਾਲ 10 ਸਾਲ ਤੋਂ ਨਹੀਂ ਜੀ ਹੋਇਆ ਕਰਦੇ ਨਾਲ ਦੀ ਨਾਲ ਰਿਪੋਰਟਾਂ ਜਾਈ ਜਾਂਦੀਆਂ ਨੇ ਤੁਸੀਂ ਡਰਗ ਮਾਫੀਆ ਹੀ ਨਹੀਂ ਹੈਗਾ ਨਹੀਂ ਨਹੀਂ ਮੈਂ ਕਹਿੰਦਾ ਤੁਸੀਂ ਕਹਿ ਰਹੇ ਹੋ ਕਿੰਨੇ ਸਾਲਾਂ ਤੋਂ ਉੱਥੇ ਡਰਗ ਮਾਫੀਆ ਦੇ ਕੇਸ ਬੰਦ ਪਏ ਆ ਬਿਲਕੁਲ ਨਹੀਂ ਦੇਖੋ ਸਾਡੇ ਟਾਈਮ ਦੇ ਵਿੱਚ ਜਿਹੜਾ ਡਰਗ ਮਾਫੀਆ ਸੀ ਅਸੀਂ ਫੜ ਕੇ ਅੰਦਰ ਦੇਤਾ ਸੀ ਔਰ ਅੱਜ ਡਰਗ ਮਾਫੀਆ ਇਹਨਾਂ ਨੇ ਇੰਨਾ ਰੌਲਾ ਪਾਇਆ ਸੀ ਜੀ ਅੱਜ ਡਰਗ ਬਹੁਤ ਅੱਜ ਡਰਗ ਹੈ ਜਿਹੜੀ ਤੁਹਾਡੇ ਸਾਹਮਣੇ ਹੈ ਇਹਨਾਂ ਦੇ ਐਮਐਲਏ ਜਿਹੜੇ ਇਹ ਪੋਲਿਟਿਕਸ ਤਾਂ ਚੱਲਦੀ ਰਹਿੰਦੀ ਮੈਨੂੰ ਟੈਕਨੀਕਲ ਥੋੜਾ ਸਮਝਾ ਦਿਓ ਉੱਥੇ ਕਿਹੋ ਜਿਹੇ ਚੀਜ਼ਾਂ ਕਿਹੋ ਜਿਹੇ ਦਸਤਾਵੇਜ਼ ਕਿਹੋ ਜਿਹੇ ਸਬੂਤ ਪਏ ਹੋ ਸਕਦੇ ਆ ਜਿਹੜੀ ਲੈਬ ਦੇ ਵਿੱਚ ਨੇਹਾ ਸ਼ੌਰੀ ਕੰਮ ਕਰ ਰਹੀ ਸੀ ਜਿਹਨੇ ਵੀ ਡਰੱਗਸ ਫੜੀ ਜਾਂਦੀ ਹੈਗੀ ਉਹਨਾਂ ਦਾ ਕੈਮੀਕਲ ਐਗਜ਼ਾਮੀਨੇਸ਼ਨ ਹੁੰਦਾ ਹੈਗਾ ਡਰੱਗ ਹੈਗੀ ਹੈ ਕਿ ਨਹੀਂ ਹੈਗੀ ਹੈ ਜੇ ਡਰੱਗ ਹੈਗੀ ਹੈ ਉਹਦੇ ਜਿਹੜਾ ਤਸੀਰ ਹੈਗੀ ਹੈ ਉਹਦੀ ਪਰਸੈਂਟੇਜ ਕੀ ਹੈਗੀ ਹੈ ਮਿਲਾਵਟ ਹੈਗੀ ਹੈ ਸਾਰੀ ਡਿਟੇਲ ਜਿਹੜੀ ਫੋਰੈਂਸਿਕ ਰਿਪੋਰਟਸ ਔਰ ਟੈਕਨੀਕਲ ਔਰ ਕੈਮੀਕਲ ਰਿਪੋਰਟਸ ਹੈਗੀਆਂ ਨੇ ਉਹ ਉੱਥੇ ਹੁੰਦੀਆਂ ਹੈਗੀਆਂ ਨੇ ਨੇਹਾ ਸ਼ੌਰੀ ਕਿਤੇ ਇਹੋ ਜਿਹੇ ਕੇਸ ਵਿੱਚ ਤਾਂ ਨਹੀਂ ਉਲਝੀ ਹੋਈ ਸੀ ਜਿੱਥੇ ਨੇਹਾ ਸ਼ੌਰੀ ਦੀ ਜਾਨ ਨੂੰ ਖਤਰਾ ਸੀ ਇਸੇ ਕਰਕੇ ਮੈਂ ਬੇਨਤੀ ਕੀਤੀ ਕਿ ਇਹਦੇ 3 ਪਹਿਲੂ ਹੈਗੇ ਨੇ ਪਹਿਲਾ ਪਹਿਲੂ ਜਿਹੜਾ ਹੈ ਲੋਕਲ ਇਨਵੈਸਟੀਗੇਸ਼ਨ ਦਾ ਇਹ ਸਾਰੀ ਗੱਲਾਂ ਜਿਹੜੀ ਹੈ ਕਿ ਲੋਕਲ ਇਨਵੈਸਟੀਗੇਸ਼ਨ ਦੇ ਵਿਚਕਾਰ ਹੀ ਆਉਣਗੇ ਇੱਕ ਇੰਪੋਰਟੈਂਟ ਮਸਲਾ ਹੈਗਾ ਇਹਦੇ 'ਚ ਮੇਰਾ ਖਿਆਲ ਹੈ ਮੈਂ ਕਿੰਤੂ ਪਰੰਤੂ ਨਹੀਂ ਕਰਨਾ ਚਾਹਾਂਗਾ ਦੇਖੋ ਮੈਂ ਇੱਥੇ ਐਡ ਆਨ ਕਰਨਾ ਚਾਹੁੰਦਾ ਸਰਕਾਰ ਨੂੰ ਚਾਹੀਦਾ ਕਿਉਂਕਿ ਇੱਕ ਮੈਂ ਸਰਕਾਰ ਦੀ ਮੂਵਮੈਂਟ 'ਤੇ ਨਹੀਂ ਕਹਿੰਦਾ ਇਮਾਨਦਾਰ ਆਫਿਸਰ ਅਤੇ ਇਮਾਨਦਾਰ ਸਿਟੀਜ਼ਨ ਸੀ ਜਿੰਨਿਆਂ ਦੀ ਮੂਵਮੈਂਟ ਸੀਗੀ ਨਸ਼ੇ ਦੇ ਖਿਲਾਫ਼ ਇੱਕ ਉਹ 'ਤੇ ਹਮਲਾ ਹੋਇਆ ਵਾ ਇਹ ਅੱਜ ਹਰੇਕ ਸਿਟੀਜ਼ਨ ਜਿਹੜਾ ਹੈਗਾ ਵਾ ਉਹ ਡਰ ਦੇ ਭੈ ਦੇ ਵਿੱਚ ਆ ਪੰਜਾਬ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਚਾਹੇ ਉਹ ਮੈਂ ਹੋਵਾਂ ਚਾਹੇ ਡੀ ਆਈ ਜੀ ਸਾਹਿਬ ਹੋਣ ਚਾਹੇ ਕੋਈ ਵੀ ਹੋਵੇ ਏ ਬੀ ਸੀ ਡੀ ਅੱਜ ਕੈਪਟਨ ਅਮਰਿੰਦਰ ਸਿੰਘ ਦਾ ਇਹ ਫਰਜ਼ ਬਣਦਾ ਉਹਦੀ ਡਿਊਟੀ ਬਣਦੀ ਆ ਬੀਇੰਗ ਏ ਹੋਮ ਮਿਨਿਸਟਰ ਜਿੱਥੇ ਫੇਲ ਹੋ ਚੁੱਕਿਆ ਇਸ ਕੇਸ ਦੀ ਇਨਵੈਸਟੀਗੇਸ਼ਨ ਕੇ ਪੀ ਸਿੰਘ ਜੀ ਕਿਉਂਕਿ ਬੜਾ ਸੈਂਸਿਟਿਵ ਡਰੱਗਸ ਦੇ ਅਗੇਂਸਟ ਕੇਸ ਆ ਇਹ ਜਿਹੜਾ ਇੱਕ ਆਫਿਸਰ 'ਤੇ ਖਤਰਾ ਇਹਦੀ ਸੀ ਬੀ ਆਈ ਨੂੰ ਦਿੱਤੀ ਜਾਵੇ ਇਹ ਆਪ ਪੰਜਾਬ ਸਰਕਾਰ ਇਹ ਤੋਂ ਬਾਅਦ 'ਚ ਆਵੇ ਬਾਹਰ ਹੋ ਜਾਵੇ ਕਿਉਂਕਿ ਪੋਲੀਟੀਕਲ ਪਰਸਨ ਵੀ ਇਸ ਮਰਡਰ ਦੇ ਪਿੱਛੇ ਹੋ ਸਕਦੇ ਨੇ ਪੋਲੀਟੀਕਲ ਪਰਸਨ ਹੋ ਸਕਦੇ ਨੇ ਬਿਲਕੁਲ ਡਰੱਗਸ ਦਾ ਜਿਹੜਾ ਮਾਹੌਲ ਆ ਮਾਫੀਆ ਉਹਨੂੰ ਲਾਈਟਲੀ ਨਹੀਂ ਪੰਜਾਬ 'ਚ ਲਿਆ ਜਾ ਸਕਦਾ ਅੱਜ ਸੋਰੀ ਮੈਂ ਇੱਥੇ ਸਬਮਿਟ ਕਰਦਾ ਸ਼ਸ਼ੀਕਾਂਤ ਜੀ ਹੁਣਾਂ ਨੇ ਬਹੁਤ ਲੰਮੀ ਲੜਾਈ ਲੜੀ ਆ ਉਹ ਲੜਾਈ ਦਾ ਕੀ ਨਤੀਜਾ ਨਿਕਲਿਆ ਇਹ ਵਧੀਆ ਦੱਸ ਸਕਦੇ ਨੇ ਭਲੀ ਭਾਂਤੀ ਜਾਣਦੇ ਨੇ ਅੱਜ ਜੇ ਨੇਹਾ ਅਰਗੀ ਇੱਕ ਲੜਕੀ ਜਿਹੜੀ ਇਮਾਨਦਾਰ ਦਲੇਰ ਨੌਜਵਾਨ ਲੜਕੀ ਦਾ ਕਤਲ ਹੋ ਸਕਦਾ ਇੱਕ ਮੈਸੇਜ ਦਿੱਤਾ ਜਾ ਰਿਹਾ ਉਸ ਮਾਫੀਆ ਲਈ ਵੀ ਤੁਸੀਂ ਕਰ ਲਓ ਕੀ ਕਰ ਲਓਗੇ ਅਸੀਂ ਤਾਂ ਇਹੋ ਜਿਹਾ ਕੁਛ ਕਰਾਂਗੇ ਅਤੇ ਕੈਪਟਨ ਅਮਰਿੰਦਰ ਸਿੰਘ ਦਾ ਇਹ ਫਰਜ਼ ਬਣਦਾ ਉਹਦੀ ਡਿਊਟੀ ਬਣਦੀ ਹੈ ਵੀ ਇਨਵੈਸਟੀਗੇਸ਼ਨ ਪੰਜਾਬ ਸਰਕਾਰ ਦੇ ਹੱਥੋਂ ਚੱਕ ਕੇ ਸੀ ਬੀ ਆਈ ਨੂੰ ਦਿੱਤੋ ਤਾਂ ਜੋ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਹਾਂ ਗੁਰਮਨੀਤ ਦੇਖੋ ਜੀ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਤੋਂ ਹੀ ਕਰਵਾਉਣੀ ਹੈ ਐਸ ਆਈ ਟੀ ਤੋਂ ਕਰਵਾਉਣੀ ਹੈ ਜਾਂ ਐਸ ਆਈ ਟੀ ਇਹਦੀ ਜਾਂਚ ਸੀ ਬੀ ਆਈ ਨੂੰ ਸੌਂਪਣੀ ਦੇਖੋ ਜੀ ਐਸ ਆਈ ਸੀ ਬੀ ਆਈ ਨੂੰ ਕਦੋਂ ਜਾਂਦੀ ਹੁੰਦੀ ਹੈ ਜਦੋਂ ਸਟੇਟ ਪੁਲਿਸ ਨਾਕਾਮ ਰਹਿੰਦੀ ਹੋਵੇ ਹੁਣ ਦੂਜੀ ਗੱਲ ਇਹਨਾਂ ਨੇ ਬੜੇ ਇਲਜ਼ਾਮ ਲਾਤੇ ਜੀ ਫੇਲ ਹੋ ਗਏ ਫਲਾਨਾ ਹੋ ਗਿਆ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਇੱਕ ਬੰਦਾ ਜਿਹਦੇ 'ਤੇ 10 ਸਾਲ ਪੁਰਾਣਾ ਇਨਵੈਸਟ ਉਹਦੇ 'ਤੇ ਕੇਸ ਸੀਗਾ ਨਾ ਹੀ ਉਹਦੇ 'ਤੇ ਕੋਈ ਇਹੋ ਜਿਹਾ ਕ੍ਰਿਮੀਨਲ ਉਹ ਮਤਲਬ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਸੀਗਾ ਵੀ ਲੋਕਾਂ ਨੂੰ ਪਛਤਾਉਣ ਦਾ ਡਿਪਰੈਸ਼ਨ ਚ ਹੋ ਸਕਦਾ ਮੰਗੜ ਜੀ ਸੌਰੀ ਬਿਲਕੁਲ ਹੋ ਸਕਦਾ ਮੈਂ ਆ ਰਿਹਾ ਤੁਹਾਡੇ ਕੋਲ ਡਿਪਰੈਸ਼ਨ ਚ ਹੋ ਸਕਦਾ ਮੈਂ ਕਿਹਾ ਕੋਈ ਵੀ ਪ੍ਰੋਬੇਬਿਲਟੀ ਹੋ ਸਕਦੀ ਹੈ ਜੀ ਉਹ ਇਹ ਵੀ ਹੋ ਸਕਦਾ ਉਹਨੂੰ ਮੋਹਰਾ ਬਣਾਇਆ ਗਿਆ ਹੋਵੇ ਇਹ ਵੀ ਹੋ ਸਕਦਾ ਨਾ ਮੰਗਣ ਸਰ ਮੇਰੀ ਗੱਲ ਸੁਣੋ ਦੇਖੋ ਉਹੀ ਗੱਲ ਹੈ ਨਾ ਕਿ ਇਸ ਵੇਲੇ ਇਟ ਹਲੇ ਇਟ ਇਜ਼ ਟੂ ਅਰਲੀ ਕਿ ਕੋਈ ਵੀ ਅਸੰਪਸ਼ਨ ਜਾਂ ਕੋਈ ਵੀ ਆਪਾਂ ਥਿਉਰੀ ਲਾਈ ਚੱਲੀਏ ਇਟ ਇਜ਼ ਨਾਟ ਅਰਲੀ ਸਰ ਉਹਦੇ ਛੋਟੇ ਛੋਟੇ ਬੱਚੀ ਨੇ ਦੇਖਿਆ ਬਿਲਕੁਲ 3 ਦਿਨ ਬੀਤ ਚੁੱਕੇ ਨੇ ਸਰਕਾਰ ਨੇ ਸਟੇਟਮੈਂਟ ਤੋਂ ਸਿਵਾ ਕੀਤਾ ਹੀ ਕੁਝ ਨਹੀਂਗਾ ਅਜੇ ਤੱਕ ਇੱਕ ਆਮ ਸਿਟੀਜ਼ਨ ਦੀ ਮੌਤ ਨਹੀਂ ਹੋਈ ਜਕੰਨੇ ਤਾਂ ਉਦੋਂ ਹੀ ਹੋ ਜਾਣਾ ਇੱਕ ਆਫੀਸਰ ਇਮਾਨਦਾਰ ਆਫੀਸਰ ਦੀ ਮੌਤ ਹੋਈ ਬਿਲਕੁਲ ਇਮਾਨਦਾਰ ਉਹ ਵੀ ਆਫਿਸ ਦੇ ਵਿੱਚ ਉਹਨੂੰ ਗੋਲੀ ਮਾਰੀ ਗਈ ਇਹਨੂੰ ਲਾਈਟਲੀ ਨਾ ਸ਼ਸ਼ੀਕਾਂਤ ਜੀ ਇਹ ਅਲਾਰਮਿੰਗ ਸਿਚੁਏਸ਼ਨ ਹੈ ਪੰਜਾਬ ਦੇ ਲਈ ਇੱਕ ਸਰਕਾਰੀ ਅਫਸਰ ਨੂੰ ਇਸ ਤਰੀਕੇ ਨਾਲ ਮਰਡਰ ਕੀਤਾ ਜਾਂਦਾ ਹੈ ਜਦਕਿ ਉਹਨਾਂ ਦੀ ਓਨੈਸਟੀ 'ਤੇ ਅੱਜ ਤੱਕ ਕੋਈ ਸਵਾਲ ਨਹੀਂ ਖੜਾ ਕਰ ਸਕਿਆ ਇਹ ਜਿਹੜਾ ਇੰਸੀਡੈਂਟ ਹੋਇਆ ਹੈਗਾ ਉਹਦੇ ਆਫਿਸ ਦੇ ਵਿੱਚ ਉਹਦੇ ਉੱਤੇ ਹਮਲਾ ਹੋਇਆ ਹੈਗਾ ਇਹ ਡਾਇਰੈਕਟ ਰਿਫਲੈਕਸ਼ਨ ਹੈਗਾ ਹੈ ਸਟੇਟ ਗਵਰਨਮੈਂਟ ਦੀ ਐਡਮਿਨਿਸਟ੍ਰੇਸ਼ਨ ਦੀ ਫੇਲਿਓਰ ਦਾ ਇਹਦਾ ਮਤਲਬ ਹੈਗਾ ਹੈ ਕਿ ਜਿਹੜੇ ਇੱਕ ਵਾਅਦੇ ਚੱਲਦੇ ਸਨ ਕਿ ਪੰਜਾਬ ਟੋਟਲੀ ਸਿਕਿਓਰ ਹੈਗਾ ਉਹਦੇ 'ਚ ਜਿਹੜੇ ਅਪਰਾਧੀ ਅੰਸਰ ਜਿਹੜੇ ਹੈਗੇ ਉਹਨਾਂ ਨੂੰ ਦਬਾ ਦਿੱਤਾ ਗਿਆ ਹੈਗਾ ਉਹ ਦਾਅਵੇ ਮੈਂ ਸਮਝਣਾ ਬਿਲਕੁਲ ਖੋਖਲੇ ਸਾਬਤ ਹੋਏ ਇਹ ਅਲਾਰਮਿੰਗ ਸਿਚੁਏਸ਼ਨ ਆ ਪੰਜਾਬ ਦੇ ਇਟ ਇਜ਼ ਐਨ ਅਲਾਰਮਿੰਗ ਸਿਚੁਏਸ਼ਨ ਯੈਸ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਬਹੁਤ ਸਾਰੇ ਸਵਾਲ ਲੈ ਕੇ ਆ ਕਿਉਂਕਿ ਡਰੱਗ ਮਾਫੀਆ ਦਾ ਖਾਤਮਾ ਡਰੱਗ ਮਾਫੀਆ ਅਤੇ ਨਕੇਲ ਕਸਣੀ ਆ ਪੰਜਾਬ ਦੇ ਵਿੱਚ ਵਾਰ ਵਾਰ ਵਾਅਦੇ ਕੀਤੇ ਜਾਂਦੇ ਆ ਵਾਰ ਵਾਰ ਦਾਅਵੇ ਕੀਤੇ ਜਾਂਦੇ ਕਿ ਅਸੀਂ ਕਰਤਾ ਉਹਨਾਂ ਨੇ ਨਹੀਂ ਕੀਤਾ ਸੀਗਾ ਪਰ ਸਵਾਲ ਇੱਥੇ ਆ ਕੇ ਰੁਕਦਾ ਹੈਗਾ ਜਦੋਂ ਚੋਣਾਂ ਦਾ ਮਾਹੌਲ ਹੋਵੇ ਕੋਡ ਆਫ ਕੰਡਕਟ ਲੱਗਿਆ ਹੋਵੇ ਤਾਂ ਇਹੋ ਜਿਹਾ ਹਾਦਸਾ ਇਹੋ ਜਿਹੀ ਵਾਰਦਾਤ ਹਾਦਸਾ ਨਹੀਂ ਮੈਂ ਕਹੂੰਗਾ ਇਹੋ ਜਿਹੀ ਵਾਰਦਾਤ ਵਾਪਰ ਜਾਵੇ ਫਿਰ ਸਵਾਲ ਤਾਂ ਉੱਠਣਗੇ ਫਿਰ ਤੋਂ ਵਾਪਸ ਆ ਰਹੇ ਹਾਂ ਸਵਾਲ ਇੱਕੋ ਪੁੱਛਣਾ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਡਰੱਗ ਅਫਸਰ ਨੇਹਾ ਸ਼ੌਰੀ ਦੇ ਕਤਲ ਪਿੱਛੇ ਡਰੱਗ ਮਾਫੀਆ ਮਾਂਗੜ ਸਾਹਿਬ ਜਿਹੜਾ ਸਵਾਲ ਆਪਾਂ ਪਿੱਛੇ ਛੱਡ ਗਏ ਸੀਗੇ ਵੀ
ਇਹ ਤਾਂ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲ ਪਾਏਗਾ ਨਾ ਵੀ ਕਿਉਂ ਉਹੀ ਕਿਉਂ ਰਹੇ। ਇਹਦਾ ਮਤਲਬ ਸਵਾਲ ਨਾ ਪੁੱਛਿਆ ਜਾਵੇ? ਨਹੀਂ ਸਰ, ਬਿਲਕੁਲ ਸਵਾਲ ਕਿਹੜਾ ਪੁੱਛਿਆ ਜਾਵੇ? ਸਵਾਲ ਇਹ ਪੁੱਛਿਆ ਜਾਵੇ ਕਿ ਵੈਪਨ ਕਦੋਂ ਖਰੀਦਿਆ ਗਿਆ ਸੀ, ਇਹ ਦੱਸ ਸਕਦੇ ਹੋ? ਮੇਰੀ ਗੱਲ ਸੁਣੋ ਜੀ, ਦੇਖੋ ਸਵਾਲ ਪੁੱਛਣਾ, ਸਵਾਲ ਦਾ ਜਵਾਬ ਦੇਣਾ ਸਾਡੀ ਸਟੇਟ ਗਵਰਨਮੈਂਟ ਦੀ ਰਿਸਪੋਂਸੀਬਿਲਟੀ ਹੈ, ਅਤੇ ਅਸੀਂ ਜਵਾਬ ਦੇਵਾਂਗੇ ਵੀ ਅਤੇ ਦੇ ਵੀ ਰਹੇ ਹਾਂ। ਬਸ ਸਿਰਫ ਅਸੀਂ ਤੁਹਾਨੂੰ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਹੈ। ਸੋ ਮੰਗੜ ਸਾਹਿਬ, ਇਹ ਘਟਿਆ ਘਟਾਇਆ ਜਵਾਬ ਹੈ। ਮੈਂ ਸਵਾਲ ਬੜਾ ਸਿੰਪਲ ਕਰ ਰਿਹਾ, ਤੁਸੀਂ ਇਹਦਾ ਜਵਾਬ ਦੇ ਸਕਦੇ ਹੋ, ਵੈਪਨ ਕਦੋਂ ਖਰੀਦਿਆ ਗਿਆ ਸੀ ਸਰਕਾਰ, ਇਹਦੀ ਤਾਂ ਤਸਦੀਕ ਕਰ ਸਕਦੀ ਕਿ ਨਹੀਂ ਕਰ ਸਰ? ਇਹ ਇਨਵੈਸਟੀ ਐਂਟਰੀ ਕਦੋਂ ਚੜਾਏਗੀ, ਇਹਦੀ ਤਾਂ ਤਸਦੀਕ ਕੀਤੀ ਜਾ ਸਕਦੀ ਕੀਤੀ ਸਰ? ਇਹ ਕੋਡ ਆਫ ਕੰਡਕਟ ਦੇ ਦੌਰਾਨ ਖਰੀਦਿਆ ਗਿਆ ਜਾਂ ਉਸ ਤੋਂ ਪਹਿਲਾਂ ਖਰੀਦਿਆ ਗਿਆ, ਐਂਟਰੀ ਬਾਅਦ ਵਿੱਚ ਹੋਈ, ਇਸ ਦੀ ਤਸਦੀਕ ਕੀਤੀ ਜਾ ਸਕਦੀ ਕੀਤੀ ਜਾ ਸਕਦੀ? ਸਰ, ਇਟ ਇਜ਼ ਅੰਡਰ ਇਨਕੁਆਇਰੀ, ਤੇ ਕੁਝ ਵੀ ਨਹੀਂ ਬੋਲ ਸਕਦੇ ਤੁਸੀਂ ਸਰ। ਮੈਂ ਹੁਣ ਦੇਖੋ ਜੋ ਸਰ, ਇਹਦੇ ਵਿੱਚ ਮੈਂ ਇਹਨਾਂ ਦੀ ਮਦਦ ਨਹੀਂ ਕਰ ਰਿਹਾ, ਇਹਨਾਂ ਦੀ ਮਦਦ ਤਾਂ ਨਹੀਂ ਕਰ ਰਿਹਾ, ਪਰ ਗੱਲ ਕਹਾਂਗਾ ਜਦੋਂ ਲਾਈਵ ਇਨਵੈਸਟੀਗੇਸ਼ਨ ਚੱਲ ਰਿਹਾ ਹੁੰਦਾ ਉਹਦੇ ਉੱਤੇ ਕਮੈਂਟਸ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੌਰਾਨ। ਲਾਈਵ ਇਨਵੈਸਟੀਗੇਸ਼ਨ ਤੇ ਫਿਰ ਸਵਾਲ ਵੀ ਨਹੀਂ ਕਰਨਾ ਚਾਹੀਦਾ ਸ਼ਸ਼ੀਕਾਂਤ ਜੀ? ਸਵਾਲ ਜਦੋਂ ਇਨਵੈਸਟੀਗੇਸ਼ਨ ਚੱਲ ਰਿਹਾ, ਲਾਈਵ ਇਨਵੈਸਟੀਗੇਸ਼ਨ ਤੁਹਾਡਾ ਸਵਾਲ ਕੰਮ ਹੈਗਾ ਸਵਾਲ ਕਰਨਾ, ਫਿਰ ਮੈਂ ਸਵਾਲ ਕਰ ਰਿਹਾ। ਐਡਮਿਨਿਸਟ੍ਰੇਸ਼ਨ ਦਾ ਕੰਮ ਸਿੱਧਾ ਹੈ ਡਰਗ ਮਾਫੀਆ ਤੇ ਸ਼ਸ਼ੀਕਾਂਤ ਜੀ, ਖੁਦ ਲੜਾਈ ਲੜਦੇ ਰਹੇ ਹੋ ਡਰਗ ਮਾਫੀਆ ਦੇ ਦੌਰਾਨ। ਸ਼ਸ਼ੀਕਾਂਤ ਜੀ ਕੁਦੇਸ਼ ਕਿੰਤੂ ਪਰੰਤੂ ਨਹੀਂ ਹੋ ਸਕਦੀ, ਸ਼ਸ਼ੀਕਾਂਤ ਜੀ ਡਰਗ ਦੇ ਖਿਲਾਫ ਤੁਸੀਂ ਖੁਦ ਲੜਾਈ ਲੜਦੇ ਰਹੇ ਹੋ, ਤੁਸੀਂ ਆਪਦੀ ਪੁਲਿਸ ਤਖਤ ਤੇ ਸਵਾਲ ਚੁੱਕਤੇ ਸੀ ਸ਼ਸ਼ੀਕਾਂਤ ਜੀ। ਮੈਂ ਹੁਣ ਵੀ ਚਾਹੁੰਦਾ ਹੈਗਾ, ਹੁਣ ਪੁਲਿਸ ਦੀ ਕਾਰਵਾਈ, ਹੁਣ ਪੁਲਿਸ ਦੀ ਕਾਰਵਾਈ ਤੇ ਸਵਾਲ ਕੀਤੇ ਜਾਣ ਕਿ ਨਾ? ਫਿਰ ਪੁਲਿਸ ਦੀ ਕਾਰਵਾਈ ਤੇ ਸਵਾਲ ਕਰੋ, ਪਰ ਜਿਹੜੇ ਸਹੀ ਸਵਾਲ ਹੈ ਲਾਈਵ ਇਨਵੈਸਟੀਗੇਸ਼ਨ ਦੇ ਉੱਤੇ ਸਵਾਲ ਨਹੀਂ ਹੋ ਸਕਦੇ। ਇਹ ਸੀਬੀਆਈ ਦੇ ਹਵਾਲੇ ਕਰ ਦੇਣਾ ਚਾਹੀਦਾ ਕਿ ਨਹੀਂ? ਯੈਸ, ਸਟੇਟ ਗਵਰਨਮੈਂਟ ਸਮਝਾਗਾ, ਇੱਥੇ ਹੀ ਉਹਦਾ ਹੋਣਾ ਚਾਹੀਦਾ ਤਾਂ ਕੈਪਟਨ ਦੀ ਅਸਲੀਅਤ ਜਿਹੜੀ ਉਹ ਵੀ ਸਾਹਮਣੇ ਆਏ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਇਹ ਕੇਸ ਸੀਬੀਆਈ ਦੇ ਹਵਾਲੇ ਕੀਤਾ ਜਾਣਾ ਚਾਹੀਦਾ, ਇਹ ਕੇਸ ਸੀਬੀਆਈ ਦੇ ਹਵਾਲੇ ਕੀਤਾ ਜਾਣਾ ਚਾਹੀਦਾ। ਮੈਂ ਇਹਨੂੰ ਅਜੇ ਉਹਦੇ ਸੀਬੀਆਈ ਦੇ ਹਵਾਲੇ ਕਰਨ ਦੇ ਪੱਖ 'ਚ ਨਹੀਂ ਹੈਗਾ, ਕਿਉਂਕਿ ਮੈਂ ਚਾਹਾਂ ਕੈਪਟਨ ਦੀ ਅਸਲੀਅਤ ਜਿਹੜੀ ਹੈਗੀ ਹੈ ਲੋਕਾਂ ਦੇ ਮੂਹਰੇ ਆਉਣੀ ਚਾਹੀਦੀ ਹੈ ਕਿ ਦੁੱਧ ਦਾ ਦੁੱਧ ਪਾਣੀ ਹੋਣਾ ਚਾਹੀਦਾ, ਬਾਅਦ 'ਚ ਦੇ ਦਿਓ। ਸੋ ਕੈਪਟਨ ਸ਼ੁੱਡ ਆਲਸੋ ਬੀ ਐਕਸਪੋਜ਼ਡ ਇਫ ਹੀ ਇਜ਼ ਰਿਸਪੋਨਸਿਬਲ। ਤਾਰਨੀ ਸਾਹਿਬ ਜਾਂਚ ਸੀਬੀਆਈ ਨੂੰ ਦੇਣੀ ਚਾਹੀਦੀ ਹੈ। ਬਿਲਕੁਲ ਦੇਣੀ ਚਾਹੀਦੀ ਹੈ ਜੀ। ਦੇਖੋ, ਪੰਜਾਬ ਗਵਰਨਮੈਂਟ ਟੋਟਲੀ ਫੇਲਅਰ ਹੈਗੀ ਆ ਆਪਣੇ ਹਰ ਅਹੁਦੇ ਤੇ। ਦੇਖੋ, ਅੱਜ ਮੁੱਲਾਂਪੁਰ ਦਾਖਾ ਬੱਸ ਸਟੈਂਡ ਦੇ ਉੱਤੇ ਇੱਕ ਲੜਕੀ ਦਾ ਮਰਡਰ ਕਰ ਦਿੱਤਾ ਗਿਆ ਸ਼ਰੇਆਮ, ਔਰ ਦੂਜਾ ਕੱਲ੍ਹ ਦਾ ਸਾਰੇ ਨਿਊਜ਼ ਚੈਨਲਸ ਦੇ ਸਾਰੇ ਅਖਬਾਰਾਂ ਦੇ ਵਿੱਚ ਤੁਸੀਂ ਵੀ ਚਲਾ ਰਹੇ ਆ ਕਿ 6,66,66,00,000 ਰੁਪਈਏ ਦਾ ਉਹ ਰੌਲਾ ਪਾ ਰਹੇ ਆ ਕਿ ਸਾਡਾ ਜਿਹੜਾ ਹੈਗਾ ਇਹ ਵੀ ਰੁਪਈਆ ਸਾਡਾ ਇੱਕ ਨੰਬਰ ਦਾ ਪੈਸਾ ਸੀ ਜਿਹੜਾ ਪੁਲਿਸ ਖਾ ਗਈ ਹੈ। ਸੋ ਅੱਜ ਕੁਐਸਚਨ ਜਿਹੜਾ ਹੈਗਾ ਸਾਰੀ ਸਟੇਟ ਗਵਰਨਮੈਂਟ 'ਤੇ ਹੈਗਾ, ਸਾਰੀ ਮਸ਼ੀਨਰੀ 'ਤੇ ਹੈਗਾ। ਬਿਲਕੁਲ ਗਲਤ ਗੱਲ ਹੈਗੀ ਹੈ ਇਹ ਜਿਹੜੀ ਹੈਗੀ ਆ ਫੇਅਰ। ਦੇਖੋ, ਉਸ ਲੜਕੀ ਦਾ ਮੈਂ ਅੱਜ ਪੜ੍ਹ ਰਿਹਾ ਸੀ, ਮੈਨੂੰ ਬੜਾ ਦੁੱਖ ਹੋ ਰਿਹਾ ਸੀ, ਉਹਦੇ ਬੱਚਿਆਂ ਬਾਰੇ ਪੜ੍ਹ ਰਿਹਾ ਸੀ ਕਿ ਉਹਦਾ ਉਠਾਲੇ ਦਾ ਵੀ ਕਾਰਡ ਜਿਹੜਾ ਹੈਗਾ ਅਖਬਾਰ ਦੇ ਵਿੱਚ ਛਪ ਚੁੱਕਿਆ। ਇਹ ਗੱਲਾਂ ਕਰ ਰਹੇ ਆ ਕਿ ਉਹ ਜੀ ਹਾਲੇ ਇਨਕੁਆਇਰੀ ਹੋਊਗੀ ਜੀ, ਇਨਵੈਸਟੀਗੇਸ਼ਨ। ਕੋਈ ਇੱਕ ਕਲੂ ਤਾਂ ਦੱਸਣੇ ਹੈ ਉਹਦੇ ਵਿੱਚ ਵੀ ਇਹ ਕਿਸ ਰੀਜ਼ਨ ਕਰਕੇ ਸਾਰਾ ਕੁਝ ਹੋਇਆ ਹੈਗਾ। ਕੇ ਪੀ ਸਿੰਘ ਜੀ, ਬੜਾ ਬੜਾ ਮਨ ਉਦਾਸ ਵੀ ਆ, ਇੱਥੇ ਸਿਰਫ ਦੋਸ਼ ਲਾਉਣ ਜਾਂ ਬੋਲਣ ਲਈ ਹੋਈ ਨਹੀਂ ਮੈਂ ਬੋਲ ਰਿਹਾ, ਕਿਸੇ ਹੱਦ ਤੱਕ ਅਸੀਂ ਵੀ ਰਿਸਪੋਂਸੀਬਲ ਨੇ। ਧਾਰਨੀ ਸਾਹਿਬ, ਮੰਨਣਾ ਪਊਗਾ ਜੇ ਤੁਹਾਡਾ ਪ੍ਰਧਾਨ ਸ਼ਰੇਆਮ ਸਟੇਜਾਂ 'ਤੇ ਖੜ੍ਹ ਕੇ ਪੁਲਿਸ ਵਾਲਿਆਂ ਨੂੰ ਲਲਕਾਰ ਰਿਹਾ ਨਾ, ਤਾਂ ਕਿਤੇ ਨਾ ਕਿਤੇ ਸਾਡਾ ਫੇਲੀਅਰ ਹੈ। ਤੁਸੀਂ ਅੰਮ੍ਰਿਤਸਰ ਦਾ ਇੰਸੀਡੈਂਟ ਨਾ ਭੁੱਲੋ, ਆਪਾਂ ਇੱਥੇ ਡਿਬੇਟ ਕਰਦੇ ਹਾਂ, ਸਾਰਾ ਕੁਝ ਦੇਖਦੇ ਹਾਂ, ਆਪਾਂ ਸੱਚ ਕਹਿਣ ਦੀ ਹਿੰਮਤ ਰੱਖੀਏ। ਅੱਜ ਕੇ ਪੀ ਸਿੰਘ ਜੀ, ਸਾਡੇ ਪੋਲੀਟੀਸ਼ੀਅਨਸ ਨਾ ਸਿਰਫ ਇਹ ਡਰੱਗ ਮਾਫੀਆ ਦੇ ਵਿੱਚ ਇਨਵੋਲਵ ਨੇ, ਅੱਜ ਜਿਹੜੇ ਉਂਗਲਾਂ 'ਤੇ ਗਿਣੇ ਜਾਣ ਵਾਲੇ ਇਮਾਨਦਾਰ ਆਫੀਸਰ ਧਾਰਨੀ ਸਾਹਿਬ, ਮੈਂ 2 ਦਿਨ ਦੇ 3 ਕੇਸ ਠੀਕ ਆ ਜੀ। ਮੈਂ ਬੁੱਢਾ ਸਿੰਘ ਬਰਾਗੀ ਤੁਹਾਡਾ ਸਵਾਲ ਕਰ ਲਾਂ, ਤੁਸੀਂ ਬਹੁਤ ਬਹੁਤ ਸੰਜੀਦਾ ਗੱਲ ਗੱਲ ਕੀਤੀ ਹੈਗੀ। ਜਿਹੜੇ ਖਰੜ ਦੇ ਵਿਧਾਇਕ ਸਾਹਿਬ ਹੈਗੇ ਆ ਉਹ ਤੁਹਾਡੇ ਨਾਲ ਹੀ ਜੁੜੇ ਹੋਏ, ਬਿਲਕੁਲ ਉਹਨਾਂ ਦਾ ਕੀ ਤਰਕ ਹੈਗਾ? ਜਿਵੇਂ ਮੈਂ ਸਟੇਟਮੈਂਟ ਦੇ ਰਿਹਾ, ਹਰੇਕ ਸਿਟੀਜ਼ਨ ਆ ਸਟੇਟਮੈਂਟ ਦੇ ਰਿਹਾ, ਸੰਧੂ ਸਾਹਿਬ ਵੀ ਸਟੇਟਮੈਂਟ ਦੇ ਰਿਹਾ, ਬਹੁਤ ਮਾੜਾ ਹੋਇਆ ਜਦੋਂ ਉਹਨਾਂ ਨੇ ਆਪਦੇ ਸਟੇਟਮੈਂਟ ਕਲਮ ਬੰਦ ਕਰਾਉਣੇ ਹੋਏ, ਉਹ ਵੀ ਕਰਾਉਣਗੇ। ਪਰ ਅੱਜ ਗੱਲ ਇਸ ਚੀਜ਼ ਦੀ ਆ ਵੀ ਜਿਹੜੀ ਮੈਂ ਸਵਾਲ ਇਸ ਕਰਕੇ ਕੀਤਾ ਸੀ ਵੋਟਰ ਸਾਹਿਬ, ਮੈਂ ਸਵਾਲ ਇਸ ਕਰਕੇ ਕੀਤਾ ਸੀਗਾ, ਵਿਧਾਇਕ ਨੂੰ ਉੱਥੋਂ ਦੇ ਵਿਧਾਇਕ ਨੂੰ ਇਕੱਲੇ ਇਕੱਲੇ ਵੋਟਰ ਦਾ ਪਤਾ ਹੁੰਦਾ, ਜੇ ਨੇਹਾ ਸ਼ੌਰੀ ਦੇ ਦਫ਼ਤਰ ਆਉਣ ਦਾ ਸਮਾਂ ਤੱਕ ਪਤਾ ਹੈਗਾ, ਇਹਦਾ ਮਤਲਬ ਰੇਕੀ ਤਾਂ ਹੁੰਦੀ ਰਹੀ ਸਰ, ਬਿਲਕੁਲ। ਮੇਰੀ ਗੱਲ ਇੱਕ ਵਾਰੀ ਸੁਣੋ ਤੁਸੀਂ, ਜਿਹੜੇ ਬੇਈਮਾਨ ਆਫੀਸਰਸ ਨੇ ਨਾ ਉਹਨਾਂ ਦੀ ਰੇਕੀ ਮੁਸ਼ਕਲ ਆ, ਜਿਹੜੇ ਇਮਾਨਦਾਰ ਆਫੀਸਰ ਨੇ ਪੰਕਚੁਅਲ ਨੇ, ਉਹਨਾਂ ਦਾ ਹਰੇਕ ਬੱਚੇ ਨੂੰ ਪਤਾ ਹੁੰਦਾ ਵੀ ਫਲਾਣਾ ਤਹਿਸੀਲਦਾਰ ਫਲਾਣੇ ਵਜੇ ਉੱਥੇ ਹੋਊ, ਉਹ ਰੋਟੀ ਖਾਣ ਵੀ ਨਹੀਂ ਜਾਊਗਾ। ਅੱਜ ਖਤਰਾ ਹੀ, ਮੈਂ ਉੱਥੇ ਗੱਲ ਲਿਆਉਣਾ, ਉਂਗਲਾਂ 'ਤੇ ਗਿਣੇ ਜਾਣ ਵਾਲੇ ਇਮਾਨਦਾਰ ਆਫੀਸਰ ਨੇ ਪੰਜਾਬ 'ਚ, ਅੱਜ ਖਤਰਾ ਹੀ ਉਹਨਾਂ ਦੀ ਜਾਨ ਨੂੰ ਆ, ਜਿਹੜੇ ਪੋਲੀਟੀਕਲ ਸ਼ੈਲਟਰ ਲੈ ਕੇ ਜਿਉਂ ਰਹੇ ਨੇ, ਉਹਨਾਂ ਨੂੰ ਕੋਈ ਖਤਰਾ ਨਹੀਂ। ਸ਼ਸ਼ੀਕਾਂਤ ਜੀ,
ਇਮਾਨਦਾਰ ਅਫਸਰਾਂ ਲਈ ਕੋਈ ਜਗ੍ਹਾ ਨਹੀਂ ਬਚੀ ਇਹਦਾ ਮਤਲਬ ਇਮਾਨਦਾਰ ਅਫਸਰਾਂ ਲਈ ਕੋਈ ਜਗ੍ਹਾ ਨਹੀਂ ਹੈਗੀ ਹੈ ਪਹਿਲੇ ਵੀ ਸ਼ਾਇਦ ਨਹੀਂ ਸੀ ਹੁਣ ਵੀ ਨਹੀਂ ਹੈਗੀ ਔਰ ਮੈਨੂੰ ਨਹੀਂ ਜਾਪਦਾ ਕਿ ਆਉਣ ਵਾਲੇ ਸਮੇਂ 'ਚ ਹੋਏਗੀ ਔਰ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਜਿਹੜਾ ਇੰਸੀਡੈਂਟ ਹੋਇਆ ਹੈਗਾ ਸਟੇਟ ਗਵਰਨਮੈਂਟ ਦੀ 100% ਫੇਲਿਓਰ ਹੈਗੀ ਹੈ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਲਾਅ ਐਂਡ ਆਰਡਰ ਦਾ ਜਿਹੜਾ ਪਾਇਆ ਹੈਗਾ ਲੋਕਾਂ ਦੇ ਵਿਚਕਾਰ ਉਹ ਕ੍ਰਿਮੀਨਲਸ ਦੇ ਵਿੱਚ ਮਨਾਂ ਤੋਂ ਜਾਪਦਾ ਹੈਗਾ ਖਤਮ ਹੋ ਗਿਆ ਸਬੂਤ ਬਾਕੀ ਹੈ ਸਤਿ ਸ਼੍ਰੀ ਅਕਾਲ ਜੀ ਸਬੂਤ ਬਾਕੀ ਹੈ ਇਸ ਕੇਸ ਦੇ ਸਬੂਤ ਬਾਕੀ ਬਿਲਕੁਲ ਹੈ ਬਾਕੀ ਹੈ ਬਿਲਕੁਲ ਬਾਕੀ ਨਹੀਂ ਮੈਂ ਕਿਹਾ ਇਨਵੈਸਟੀਗੇਸ਼ਨ ਮੈਂ ਕਿੰਤੂ ਪਰੰਤੂ ਨਹੀਂ ਕਰਾਂਗਾ ਲੈਟ ਦ ਇਨਵੈਸਟੀਗੇਸ਼ਨ ਕਮ ਅਪ ਉਹਨਾਂ ਨੂੰ ਅਸੀਂ ਸਾਨੂੰ ਇਨਫਲੂਐਂਸ ਨਹੀਂ ਕਰਨਾ ਚਾਹੀਦਾ ਲੈਟ ਦ ਥਿੰਗ ਕਮ ਆਊਟ ਸੌਰੀ ਮੈਂ ਐਡ ਅਪ ਕਰ ਰਿਹਾ ਬਟ ਮਿਨਿਸਟਰ ਸ਼ਰੇਆਮ ਧਮਕੀਆਂ ਡੀਐਸਪੀ ਨੂੰ ਦੇ ਰਿਹਾ ਅੱਜ ਗਵਰਨਮੈਂਟ ਨੇ ਉਹਦਾ ਕੀ ਕੀਤਾ ਇਹ ਇਹੋ ਜਿਹੇ ਇੰਸੀਡੈਂਟ ਜਦੋਂ ਹੁੰਦੇ ਆ ਇੱਕਦਮ ਨਹੀਂ ਹੁੰਦੇ ਇਹ ਪੂਰੀ ਸੀਰੀਜ਼ ਹੁੰਦੀ ਆ ਇਹ ਉਹਨਾਂ ਨੂੰ ਬੂਸਟਿੰਗ ਮਿਲਦੀ ਆ ਜਿਹੜੇ ਬੈਡ ਐਲੀਮੈਂਟਸ ਹੁੰਦੇ ਨੇ ਮਾਂਗੜ ਸਾਹਿਬ ਠੀਕ ਠੀਕ ਹੈ ਮਾਂਗੜ ਸਾਹਿਬ ਜਿਹੜਾ ਸਵਾਲ ਬੂਟਾ ਸਿੰਘ ਵਿਰਾਕੀ ਨੇ ਚੁੱਕਿਆ ਹੈਗਾ ਜਦੋਂ ਸਾਡੇ ਸਿਆਸੀ ਜਿਹੜੇ ਆਗੂ ਹੈਗੇ ਆ ਜਦੋਂ ਸਾਡੇ ਪੁਲਿਸ ਅਫਸਰਾਂ 'ਤੇ ਸਵਾਲ ਚੁੱਕਣ ਹੋਰ ਜ਼ਰੂਰੀ ਹੈ ਕਿ ਸਾਰੇ ਪੁਲਿਸ ਅਫਸਰ ਕਰਪਟ ਹੋਣ ਜ਼ਰੂਰੀ ਹੈ ਸਾਰੇ ਪੁਲਿਸ ਅਫਸਰ ਇਮਾਨਦਾਰ ਹੋਣ ਬਲੈਕ ਸ਼ੀਪਸ ਹਰ ਡਿਪਾਰਟਮੈਂਟ 'ਚ ਹੁੰਦੀਆਂ ਬਲੈਕ ਸ਼ੀਪਸ ਪੋਲੀਟਿਕਸ ਵੀ ਹੈਗੇ ਬਲੈਕ ਸ਼ੀਪਸ ਮੀਡੀਆ ਵਿੱਚ ਵੀ ਹੋਣਗੀਆਂ ਸਾਰੇ ਕਿਤੇ ਹੈਗੀਆਂ ਪਰ ਸਵਾਲ ਇਹ ਹੈਗਾ ਜਦੋਂ ਉਹ ਜੇ ਬਿਆਨਾਂ 'ਤੇ ਨਕੇਲ ਨਾ ਕੱਸੀ ਜਾਵੇ ਫਿਰ ਉਹਨਾਂ ਨੂੰ ਬੂਸਟਿੰਗ ਮਿਲਦੀ ਆ ਸਰ ਦੇਖੋ ਹੁਣ ਮੈਨੂੰ ਪਤਾ ਨਹੀਂ ਵੀ ਮੈਂ ਇਸ ਗੱਲ ਦਾ ਕਿੱਦਾਂ ਜਵਾਬ ਦੇਵਾਂ ਕਿਉਂਕਿ ਜੇ ਮੈਂ ਕੁਛ ਗੱਲ ਇੱਦਾਂ ਦੀ ਕਹਿਤੀ ਉਸ ਗੱਲ ਦਾ ਹੋਰ ਅਰਥ ਨਿਕਲ ਜਾਣਾ ਹੈ ਸੋ ਪਹਿਲਾਂ ਸ਼ਸ਼ੀਕਾਂਤ ਜੀ ਨੇ ਤੁਸੀਂ ਅਰਥਾਂ ਤੋਂ ਕਿਉਂ ਡਰਦੇ ਪਏ ਨਹੀਂ ਸਰ ਕਿਉਂਕਿ ਜਦੋਂ ਤੁਸੀਂ ਇਲਜ਼ਾਮ ਲਾਉਂਦੇ ਸੀਗੇ ਜਦੋਂ ਸਰਕਾਰ ਵਿੱਚ ਨਹੀਂ ਸੀ ਉਦੋਂ ਅਰਥਾਂ ਤੋਂ ਨਹੀਂ ਡਰਦੇ ਸੀਗੇ ਹੁਣ ਤੁਸੀਂ ਸਰਕਾਰ ਵਿੱਚ ਉਹ ਅਰਥਾਂ ਤੋਂ ਡਰਦੇ ਪਏ ਕਿਉਂ ਮੈਂ ਪਲੀਜ਼ ਮੇਰੀ ਅਰਜ਼ ਸੁਣੋ ਗੱਲ ਇਹ ਹੈ ਜੀ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਨਵੈਸਟੀਗੇਸ਼ਨ ਹੋ ਲੈਣ ਦਿਓ ਜੋ ਵੀ ਬੰਦਾ ਅਸੀਂ ਉਹ ਨਾ ਪਤਾ ਕੀਤਾ ਵੀ ਹਾਂ ਸਾਡੇ ਕਿਤੇ ਨਾ ਕਿਤੇ ਬਿਲਕੁਲ ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਵਾਂਗੂ ਤਾਂ ਨਹੀਂ ਵੀ ਹੈ ਹੀ ਨਹੀਂ ਜੀ ਹੈ ਹੀ ਨਹੀਂ ਜੀ ਝੂਠ ਪੰਜਾਬ ਨੂੰ ਬਦਨਾਮ ਕਰੀ ਜਾ ਰਹੇ ਪੰਜਾਬ ਨੂੰ ਬਦਨਾਮ ਕਰੀ ਜਾ ਰਿਹਾ ਠੀਕ ਹੈ ਜੀ ਅਸੀਂ ਹਰੇਕ ਪੋਸੀਬਲ ਸਟੈਪ ਚੱਕਿਆ ਆ ਜੀ ਬੜੀ ਗਰੁੱਪ ਵੀ ਬਣਾਇਆ ਬਾਕੀ ਰਹੇ ਇਮਾਨਦਾਰ ਅਫਸਰ ਦੇਖੋ ਜੀ ਪੰਜਾਬ ਇਜ਼ ਫੁੱਲ ਆਫ ਓਨੈਸਟ ਪੀਪਲ ਇਹ ਵੀ ਕਹਿਣਾ ਗਲਤ ਹੈ ਜੀ ਤਕਰੀਬਨ ਸਾਰੇ ਡਿਸਓਨੈਸਟ ਹੈ ਇਮਾਨਦਾਰ ਬੰਦੇ ਹੈਗੇ ਆ ਇਮਾਨਦਾਰ ਪ੍ਰਸ਼ਾਸਨ ਹੈ ਤਾਂ ਹੀ ਆਪਾਂ ਆਪਦੇ ਘਰੇ ਰਾਤ ਨੂੰ 12 ਵਜੇ ਵੀ ਮੈਂ ਘਰ ਜਾਂਦਾ ਮੈਨੂੰ ਤਾਂ ਕੋਈ ਫੇਅਰ ਨਹੀਂ ਹਾਂ ਦੇਖੋ ਦੂਜੀ ਗੱਲ ਹੈ ਵੀ ਇੱਕ ਹੋਰ ਪੁਆਇੰਟ ਇੱਥੇ ਚੁੱਕਿਆ ਗਿਆ ਵੀ ਜੀ ਇਹ ਕ੍ਰਿਮੀਨਲਸ ਹੋ ਗਏ ਕ੍ਰਿਮੀਨਲਸ ਦੇਖੋ ਜੀ ਇੱਕ ਵਿਅਕਤੀ ਜਿਹਦੇ ਜਿਹਦਾ ਕੋਈ ਐਸ ਸੱਚ ਕ੍ਰਿਮੀਨਲ ਰਿਕਾਰਡ ਹੈ ਨਹੀਂ ਘੁੰਮਦਾ ਕਿਤੇ ਫਿਰਦਾ ਆ ਠੀਕ ਹੈ ਉਹ ਹਰੇ ਹੁਣ ਪੁਲਿਸ ਦੀ ਵੀ ਲਿਮਿਟੇਸ਼ਨ ਹੈ ਮੇਰੇ ਖਿਆਲ ਨਾਲ ਡੀ ਜੀ ਸਾਹਿਬ ਮੇਰੇ ਨਾਲ ਐਗਰੀ ਕਰਨਗੇ ਆਪਾਂ ਹਰੇਕ ਬੰਦੇ ਨੂੰ ਰੋਕ ਨਹੀਂ ਸਕਦੇ ਹਰੇਕ ਬੰਦੇ ਨੂੰ ਹਰੇਕ ਬੰਦਾ ਕਾਨੂੰਨ ਦੱਸਣ ਲੱਗਾ ਮਾਂਗੜ ਸਾਹਿਬ ਮੇਰਾ ਸਵਾਲ ਲੈ ਲਓ ਫਿਰ ਮਾਂਗੜ ਸਾਹਿਬ ਤੁਹਾਡੇ ਸਵਾਲ ਨਾਲ ਜੁੜਿਆ ਹੋਇਆ ਇੱਕ ਪਾਸੇ ਤੁਸੀਂ ਉਸ ਸ਼ਖਸ ਬਾਰੇ ਕਹਿ ਰਹੇ ਹੋ ਉਹਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਜਾਂਚ ਚੱਲ ਰਹੀ ਹੈ ਮੈਂ ਜ਼ਿਆਦਾ ਕੁਛ ਨਹੀਂ ਬੋਲ ਸਕਦਾਗਾ ਤੁਸੀਂ ਉਸ ਸ਼ਖਸ ਨੂੰ ਕਲੀਅਰ ਚਿੱਟ ਦੇਣ ਲਈ ਬੈਠੇ ਹੋ ਬਿਲਕੁਲ ਨਹੀਂ ਜੀ ਮੈਂ ਸਿਰਫ ਇਸ ਦੇਖੋ ਮੈਂ ਮੇਰਾ ਜਿਹੜਾ ਆਂਸਰ ਹੈ ਉਹ ਇਸ ਤਰਕ 'ਤੇ ਹੈ ਵੀ ਜੀ ਸਾਰੇ ਕਹਿ ਰਹੇ ਜੀ ਲੋਅ ਐਂਡ ਆਰਡਰ ਹੈ ਨਹੀਂ ਗਾ ਫਲਾਨਾ ਹੈ ਨਹੀਂ ਗਾ ਮੈਂ ਸਿਰਫ ਉਸ ਤਰਕ ਨਾਲ ਕਹਿ ਰਿਹਾ ਹਾਂ ਵੀ ਉਹ ਇੱਕ ਵਾਂਟਿਡ ਕ੍ਰਿਮੀਨਲ ਨਹੀਂ ਸੀਗਾ ਜਾਂਚ ਚੱਲ ਰਹੀ ਹੈ ਜੇ ਉਹਦੇ ਲਿੰਕ ਪਾਏ ਗਏ ਕਿਤੇ ਵੀ ਮਾਫੀਆ ਨਾਲ ਵਿਦ ਐਨੀ ਬਡੀ ਭਾਵੇਂ ਉਹ ਕਿੱਥੇ ਪਹੁੰਚ ਜਾਣ ਕਿਸੇ ਮੰਤਰੀ ਤਾਈਂ ਪਹੁੰਚ ਜਾਏ ਕਿਸੇ ਅਫਸਰ ਤਾਈਂ ਪਹੁੰਚ ਜਾਏ ਜਿਹੜਾ ਬੰਦਾ ਵੀ ਇਨਵੋਲਵ ਹੋਣਾ ਹੀ ਵਿਲ ਬੀ ਡਰੈਗ ਦੇਨ ਉਹਦੇ ਤੇ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲਿਆ ਜਾਏਗਾ ਤੇ ਸੀਐਮ ਸਾਹਿਬ ਬਹੁਤ ਸੀਰੀਅਸ ਨੇ ਇਸ ਗੱਲ ਨੂੰ ਲੈ ਕੇ ਸਤਿ ਸ਼੍ਰੀ ਅਕਾਲ ਜੀ ਇਹ ਕਹਿ ਰਹੇ ਮੁੱਖ ਮੰਤਰੀ ਸਾਹਿਬ ਬਹੁਤ ਸੀਰੀਅਸ ਹੈਗੇ ਇਸ ਮਾਮਲੇ 'ਤੇ ਨੂੰ ਲੈ ਕੇ ਸਤਿ ਸ਼੍ਰੀ ਅਕਾਲ ਜੀ ਇੱਕ ਵਾਰ ਤੁਸੀਂ ਕਹਿ ਰਹੇ ਹੋ ਆਪਦੀ ਪੁਲਿਸ 'ਤੇ ਹੀ ਮੈਨੂੰ ਸ਼ੱਕ ਹੈਗਾ ਮੁੱਖ ਮੰਤਰੀ ਸਾਹਿਬ ਸੀਰੀਅਸ ਹੈਗੇ ਇਸ ਮਾਮਲੇ ਨੂੰ ਲੈ ਕੇ ਹੁਣ ਇਸ ਵਿੱਚ ਸੀਰੀਅਸਨੈਸ ਸਿਰਫ ਉਦੋਂ ਅਸੀਂ ਘੋਖੀਏ ਪੜਤਾਲੀਏ ਜਦੋਂ ਜਾਂਚ ਮੁਕੰਮਲ ਹੋ ਜਾਵੇਗੀ ਰਿਪੋਰਟ ਸਾਹਮਣੇ ਆਵੇਗੀ ਜਾਂ ਉਸ ਤੋਂ ਪਹਿਲਾਂ ਅਸੀਂ ਕਿੰਤੂ ਪਰੰਤੂ ਕਰ ਸਕਦੇ ਹਾਂ ਇਹਦੇ 'ਚ ਦੋ ਗੱਲਾਂ ਹੈਗੀਆਂ ਨੇ ਪਹਿਲੀ ਗੱਲ ਤਾਂ ਹੈਗੀ ਹੈ ਕੇਸ ਜਿਹੜਾ ਹੈਗਾ ਇਹਨੂੰ ਓਬਜੈਕਟਿਵਲੀ ਲਈਏ ਅਸੀਂ ਨੋਟ ਜਨਰਲਾਈਜ਼ ਨਾ ਕਰੀਏ ਜਿਹੜਾ ਪਹਿਲਾਂ ਤੁਸੀਂ ਗੱਲ ਸ਼ੁਰੂ ਕੀਤੀ ਸੀ ਕਿ ਪੰਜਾਬ ਦੇ ਵਿੱਚ ਅੱਜ ਦੀ ਤਰੀਕ 'ਚ ਲੋਅ ਐਂਡ ਆਰਡਰ ਹੈਗਾ ਹੈ ਕਿ ਨਹੀਂ ਹੈਗਾ ਹੈ ਤਸਕਰੀ ਜਿਹੜੀ ਹੈਗੀ ਹੈ ਹੋ ਰਹੀ ਹੈ ਕਿ ਨਹੀਂ ਹੈ ਰਹੀ ਹੈ ਉਹਦਾ ਜਵਾਬ ਮੈਂ ਕਹਿਣਾ ਹੈਗਾ ਹੈ ਕਿ ਹਾਂ ਪੰਜਾਬ ਦੇ ਵਿੱਚ ਤਸਕਰੀ ਹੋ ਰਹੀ ਹੈ ਲੋਅ ਐਂਡ ਆਰਡਰ ਦਾ ਪੁਲਿਸ ਦਾ ਕੋਈ ਡਰ ਨਹੀਂ ਰਹਿ ਗਿਆ ਹੈਗਾ ਹੈ ਕ੍ਰਿਮੀਨਲਸ ਜਿਹੜੇ ਹੈਗੇ ਨੇ ਕਿਸੇ ਵੀ ਕਾਰਨ ਦੇ ਵਿੱਚ ਕਾਰਨ ਕੁਸ਼ ਜਿਹੜੇ ਹੈਗੇ ਨੇ ਦੇ ਆਰ ਰਿਜ਼ੋਰਟਿੰਗ ਟੂ ਆਲ ਸੋਰਟਸ ਆਫ ਥਿੰਗਸ ਪਰ ਇਸ ਕੇਸ ਦੇ ਵਿੱਚ ਕੀ ਇਨਵੈਸਟੀਗੇਸ਼ਨ ਚੱਲ ਰਿਹਾ ਉਹਦੇ 'ਚ ਮੈਂ ਪੰਤੂ ਪਰਸਨਲੀ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ ਇਸ ਕੇਸ ਵਿੱਚ ਲਾਅ ਐਂਡ ਆਰਡਰ ਫੇਲਰ ਦੀ ਗੱਲ ਹੈਗੀ ਹੈ ਬਿਲਕੁਲ ਹੈਗੀ ਹੈ ਬਿਲਕੁਲ ਹੈਗੀ ਹੈ ਨੇਹਾਂ ਦੀ ਇਮਾਨਦਾਰੀ ਅੱਗੇ ਸਰਕਾਰੀ ਸਿਸਟਮ ਫੇਲ ਹੋ ਗਿਆ ਦੀ ਗੱਲ ਹੈਗੀ ਬਿਲਕੁਲ ਹੋਇਆ ਹੈ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਡਰੱਗ ਤੇ ਮਰਡਰ ਦਾ ਕਨੈਕਸ਼ਨ ਕੀ ਹੈਗਾ ਬ੍ਰੇਕ ਤੋਂ ਬਾਅਦ ਆ ਕੇ ਸਾਰੇ ਸਵਾਲ ਹੋਣਗੇ ਜ਼ਰੂਰ ਵੱਡਾ ਸਵਾਲ ਅਸੀਂ ਪੁੱਛੇ ਕਿ ਡਰੱਗ ਅਫਸਰ ਨੇਹਾਂ ਸ਼ੋਰੀ ਦੇ ਕਤਲ ਪਿੱਛੇ ਡਰੱਗ ਮਾਫੀਆ ਹੈ
पैनल साडा मौजूद हैगा आखिरी हिस्से विच असीं हैगे आ। शशिकांत जी, एक सवाल का मैनूं जवाब चाहिए सी, मैं आ रहा बूटा सिंबरा की। शशिकांत जी, एस आई टी का गठन होया, इन्हां पुलिस अफसरां तुसीं चंगी तरह जानदे हो जिहड़े एस आई टी का गठन होया, इन्हां दी इमानदारी ते कोई शक है कि नहीं? देखो फ्रेंकली, जब 2012 दे बाद मैं पंजाब पुलिस या पंजाब एडमिनिस्ट्रेशन दे नाल मेरा कोई संबंध नहीं हैगा, ना मैं ज्यादा जिहड़े नवे अफसर आ रहे ना मैं उन्हां नूं जानदा हैगा। उन्हां दी मैं ते कहांगा कि सिट जे बनी हैगी है वो सरकार का रिफ्लैक्शन आएगा कि सफल होंगी हैगी कि नहीं होंगी है, और कैप्टन साहब भी एक्सपोज होंगे। सरकार कहो जहा रिफ्लैक्शन लिया चाहूगी एस आई टी के थ्रू? मैं सवाल कर लेना बड़ा सौखा। सीधी हैगी है, जो बंदियां नूं फड़ के सारी गल जी साफ कर देंदी हैगी है, दुध दुध पानी पानी होंदा है, गल सफल हैगी है, वरना कैप्टन भी उन्ना दोषी हैगा जिन्ना कि पुलिस अफसर, तो सिट दोषी हैगी। बुटा सिंह बरागी, एक थोड़ी चीज़ मैं थोड़े तो समझ चाहूँगा। बुटा सिंह बरागी, एक मेरे को रिपोर्ट आई है उन्हें थोड़ी देर पहला, मैं इस खबर की तस्दीक नहीं करता पाया। इस सूत्रों हवाले दसाया गया है कि वो शख्स है जिहड़ा डिप्रैशन का शिकार सी, इहदा मतलब की सर? नहीं, ए गल्लां है मेरा विशा, मैं इसे तस्दीक नहीं कर रहा, मैं पहले कह रहा तुहानू, जे इहो जी गल पुख्ता हुंदी आ तां फिर कोर्स ऑफ एक्शन की रहना चाहिए। बिल्कुल कोर्स ऑफ एक्शन होना चाहिए वा, जेड़े भी है कल्ले बंदे दा उहदा कोई नहीं हो सकता। डिप्रैशन चा उहने किसी होर नूं नहीं मारता, कोई रस्ते च उहनूं 100,000 जणा मिलिया होना उस ते नहीं उहने शूट करना, बकवास आ सब, पता नहीं किहो जे सोर्स ने। ਇਸ ਇਨਵੈਸਟੀਗੇਸ਼ਨ ਤੇ ਸਵਾਲ ਚੁੱਕੇ ਜਾ ਸਕਦੇ? ਬਿਲਕੁਲ ਚੁੱਕੇ ਜਾ ਸਕਦੇ, ਕੋਈ ਡਿਪਰੈਸ਼ਨ ਚ ਨਹੀਂ ਸੀਗਾ ਉਹ ਬੰਦੇ ਨੂੰ। ਕੇਪੀ ਸਿੰਘ ਜੀ ਮੂਵਮੈਂਟਸ ਹੁੰਦੀਆਂ, ਡੀਜੀਪੀ ਜਾਣਦੇ ਨੇ ਉਹ ਕਿਹੜਾ ਬੰਦਾ ਜਿਹਨੂੰ ਡਿਪਰੈਸ਼ਨ ਨਹੀਂ ਹੈਗਾ, ਕਿਹਨੂੰ ਕਿਹੜਾ ਬੰਦਾ ਜਿਹਨੂੰ ਡਿਪਰੈਸ਼ਨ ਨਹੀਂ ਹੈਗਾ, ਇੰਟੈਂਸ਼ਨਲੀ ਜਾ ਰਿਹਾ। ਬਾਕੀ ਮੈਂ ਹੋਰ ਗੱਲ ਦੱਸਦਾ, ਇਹ ਮੇਰਾ ਕਾਬਿਲ ਦੋਸਤ ਕਾਂਗਰਸ ਦੇ ਪ੍ਰਵਕਤਾ ਕਹਿ ਰਿਹਾ ਉਹ ਬੰਦਾ ਕ੍ਰਿਮੀਨਲ ਨਹੀਂ ਸੀ, ਕ੍ਰਿਮੀਨਲ ਰਿਕਾਰਡ ਨਹੀਂ ਸੀ ਯਾਰ। ਇਨਸਾਨ ਮਾਰੂ ਦਵਾਈਆਂ ਤੁਹਾਡੀ ਸ਼ਾਪ ਚੋਂ ਫੜੀਆਂ ਜਾਂਦੀਆਂ, ਮੈਂਸਰੀਆ ਤੁਹਾਡਾ ਗਿਲਟੀ ਮਾਈਂਡ ਇਨਵੋਲਵ ਆ, ਤੁਹਾਨੂੰ ਪਤਾ ਇਹ ਪ੍ਰੋਹਿਬਿਟਡ ਡਰੱਗਸ ਆ, ਤੁਸੀਂ ਸਟੋਰ ਤੇ ਰੱਖ ਕੇ ਵੇਚ ਰਹੇ ਹੋ, ਤੇ ਤੁਸੀਂ ਕ੍ਰਿਮੀਨਲ ਨਹੀਂ ਗੇ। ਦੁਨੀਆ ਨੂੰ ਮਾਰਨ ਵਾਲਾ ਕ੍ਰਿਮੀਨਲ ਰਿਕਾਰਡ ਵਾਲਾ ਹੀ ਹੁੰਦਾ। ਬਿਲਕੁਲ, ਇਹ ਕ੍ਰਿਮੀਨਲ ਸੀ ਉਹ, ਅੱਜ ਨਹੀਂ 10 ਸਾਲ ਪਹਿਲਾਂ ਕ੍ਰਿਮੀਨਲ ਸੀ, ਇਨ ਬਿਟਵੀਨ ਉਹਨੇ ਪਤਾ ਨਹੀਂ ਕਿੰਨੇ ਕ੍ਰਾਈਮ ਕੀਤੇ ਹੋਣੇ ਆ, ਪਤਾ ਨਹੀਂ ਕਿਹਦਾ ਕਿਹਦਾ ਉਹਨੂੰ ਸ਼ੈਲਟਰ ਸੀਗਾ, ਪਤਾ ਨਹੀਂ ਕਿੰਨੇ ਕਿੰਨਿਆਂ ਦਾ ਉਹਨੂੰ ਬਚਾਇਆ ਹੋਣਾ ਕਿਹਨੇ ਕਿਹਨੇ। ਇਹ ਤਾਂ ਮੈਨੂੰ ਅੱਜ ਜਿਵੇਂ ਠੀਕ ਆ, ਚੰਗਾ ਨਹੀਂ ਲੱਗਦਾ ਬੋਲਣਾ ਵੀ ਇਨਵੈਸਟੀਗੇਸ਼ਨ ਪ੍ਰੋਸੈਸ 'ਚ ਆ, ਪਰ ਚਾਹੀਦਾ ਇਹ ਆ ਵੀ ਇਹ ਸਰਕਾਰ ਸੁਹਿਰਦ ਹੋਵੇ। ਬਾਕੀ ਸੈਕਿੰਡ ਜਿਹੜਾ ਤੁਸੀਂ ਕੁਐਸਚਨ ਸ਼ਸ਼ੀਕਾਂਤ ਜੀ ਤੋਂ ਪੁੱਛਿਆ ਸੀ, ਬੜਾ ਉਹ ਤਿੱਖਾ ਸਵਾਲ ਸੀਗਾ, ਇਹ ਬੀਂਗ ਏ ਆਫਿਸਰ ਸ਼ਾਇਦ ਜਵਾਬ ਨਹੀਂ ਦੇ ਸਕਦੇ, ਪਰ ਕੇ ਪੀ ਸਿੰਘ ਜੀ ਜਦੋਂ ਟੀਮ ਖੇਡਦੀ ਹੋਵੇ ਨਾ, ਚਾਹੇ ਉਹ ਫੁੱਟਬਾਲ ਦੀ ਚਾਹੇ ਕ੍ਰਿਕਟ ਦੀ ਹੋਵੇ, ਉਹਨਾਂ ਦੀ ਮਨਸ਼ਾ 'ਤੇ ਸ਼ੱਕ ਨਹੀਂ ਕੀਤਾ ਜਾ ਸਕਦਾ। ਚਾਹੇ ਅੱਜ ਸਿੱਟ ਆ ਉਹ ਪਾਰਟ ਪਰਫੋਰਮ ਕਰ ਰਹੀ, ਉਹਨਾਂ ਦੀ ਸਾਨੂੰ ਬਿਲਕੁਲ ਸ਼ੱਕ ਨਹੀਂ, ਬਿਲਕੁਲ ਇਮਾਨਦਾਰ ਨੇ। ਪਰ ਹਾਂ, ਰਿਜ਼ਲਟ ਕੀ ਕੱਢ ਕੇ ਲਿਆਉਂਦੇ ਨੇ, ਉਹਨਾਂ ਦੀ ਇਮਾਨਦਾਰੀ ਟੈਸਟ ਉਦੋਂ ਹੋਣੀ, ਉਸ ਵੇਲੇ ਹੋਏਗੀ। ਔਰ ਦੂਜਾ ਇੱਕ ਹੋਰ ਗੱਲ ਦੱਸਦੇ ਹਾਂ, ਐਸੇ ਪੁਲਿਸ ਫਾਰਮਰ ਪੁਲਿਸ ਆਫਿਸਰ ਸਿਟ ਦੇ ਉੱਤੇ ਵੀ ਪ੍ਰੈਸ਼ਰ ਹੁੰਦਾ ਹੈ, ਜੇ ਤੁਸੀਂ ਸਮਝਦੇ ਹੋ ਮੇਰੇ ਉੱਤੇ ਕਦੇ ਪ੍ਰੈਸ਼ਰ ਨਹੀਂ ਸੀ, ਲਗਾਤਾਰ ਪ੍ਰੈਸ਼ਰ ਸੀ, ਪ੍ਰੈਸ਼ਰ ਰਹਿੰਦਾ ਹੈ। ਸ਼ਸ਼ੀਕਾਂਤ, ਮੈਂ ਇੱਕ ਸਵਾਲ ਲੈ ਲਾ ਸ਼ਸ਼ੀਕਾਂਤ ਜੀ। ਸ਼ਸ਼ੀਕਾਂਤ ਜੀ, ਤੁਸੀਂ ਵਾਰ ਵਾਰ ਜ਼ਿਕਰ ਕਰਦੇ ਰਹੇ ਮੇਰੇ 'ਤੇ ਅਟੈਕ ਹੁੰਦੇ ਰਹੇ, ਮੈਂ ਡਰੱਗ ਮਾਫੀਆ ਦੇ ਖਿਲਾਫ਼ ਲੜਦਾ ਸੀਗਾ, ਕੀ ਇਹੋ ਜਿਹੀ ਕਹਾਣੀ ਤਾਂ ਨਹੀਂ ਸਾਹਮਣੇ ਹੋ ਸਕਦੀ? ਤੁਹਾਡੇ 'ਤੇ ਕਿਹੋ ਜਿਹੇ ਅਟੈਕ ਹੁੰਦੇ ਸੀ? ਮੇਰੇ ਤੁਸੀਂ ਵਾਰ ਵਾਰ ਦਾਅਵੇ ਕੀਤੇ ਸੀ ਉਦੋਂ, ਦਾਅਵੇ ਕੀਤੇ ਸੀ, ਤਾਂ ਹੀ ਮੈਨੂੰ ਹਾਈ ਕੋਰਟ ਨੇ ਤੇ ਸੁਪਰੀਮ ਕੋਰਟ ਨੇ ਪ੍ਰੋਟੈਕਸ਼ਨ ਦਿੱਤਾ ਹੈਗਾ ਆਫਟਰ ਇਨਵੈਸਟੀਗੇਸ਼ਨ। ਦਾਅਵਿਆਂ ਦੀ ਗੱਲ ਨਹੀਂ ਹੈਗੀ, ਦਾਅਵੇ ਤਾਂ ਮੈਂ ਅੱਜ ਕੋਈ ਵੀ ਕਰਦੇ ਹਾਂ, ਇਟਸ ਅ ਫੈਕਟ, ਇਟਸ ਆਲ ਪੁਲਿਸ ਰਿਕਾਰਡ ਦਾ ਹਿੱਸਾ ਹੈਗਾ। ਜਦੋਂ ਤੁਸੀਂ ਗੱਲ ਕਹਿੰਦੇ ਸੀ ਡਰੱਗ ਮਾਫੀਆ ਮੇਰੇ ਤੇ ਅਟੈਕ ਕਰਵਾਉਂਦਾ, ਹਾਂ ਉਦੋਂ ਤੁਹਾਡਾ ਕਿੰਨਾ ਸੁਣਦੀ ਸੀ ਸਰਕਾਰ? ਕੱਖ ਸੁਣਦੀ ਸੀ, ਜੇ ਪੰਜਾਬੀ ਤੁਸੀਂ ਸੁਣਨਾ ਚਾਹੁੰਦੇ ਹੈਗੇ ਹੋ, ਆਲ ਮਾਈ ਸਿਕਿਉਰਿਟੀ ਵਾਸ ਵਿਦਡਰਾਉਨ। ਸਰਕਾਰ ਜਿਹੜੀ ਹੈਗੀ ਆ ਨੇ, ਅਨਫੋਰਚੁਨੇਟਲੀ ਇਹ ਗੱਲ ਹੈਗੀ ਹੈ, ਉਸ ਵੇਲੇ ਵੀ ਸੀ, ਹੁਣ ਵੀ ਹੈਗੀ। ਤਾਰਨੀ ਸਾਹਿਬ, ਇਹ ਸ਼ਸ਼ੀਕਾਂਤ ਦਾ ਨਿੱਜੀ ਸਵਾਲ ਨਹੀਂ ਹੈਗਾ ਗਾ, ਸਵਾਲ ਉਦੋਂ ਉੱਠਿਆ ਜੋ ਤੁਹਾਡੀ ਸਰਕਾਰ ਸੀ ਅਤੇ ਉਦੋਂ ਨੇਹਾ ਸ਼ੌਰੀ ਨੇ ਇਹ ਕਾਰਵਾਈ ਕੀਤੀ ਸੀ, ਕਿ ਉਸ ਵੇਲੇ ਵੀ ਸਰਕਾਰਾਂ ਦੀ ਨਾਕਾਮੀ, ਉਸ ਵੇਲੇ ਤੁਹਾਡੀ ਸਰਕਾਰ ਦੀ ਨਾਕਾਮੀ ਇਸ ਵਿੱਚ ਗਿਣੀ ਜਾਵੇ ਜਾਂ ਨਾ? ਬਿਲਕੁਲ ਨਹੀਂ, ਸਾਡੀ ਸਰਕਾਰ ਦੀ ਨਾਕਾਮੀ ਕਿਵੇਂ ਤੁਸੀਂ ਕਹਿ ਸਕਦੇ ਹੋ? ਸਾਡੀ ਸਰਕਾਰ ਦੇ ਟਾਈਮ ਦੇ ਉੱਤੇ ਉਹਨੇ ਇੱਕ ਡਰੱਗ ਮਤਲਬ ਵੇਚਣ ਵਾਲੇ ਬੰਦੇ ਦਾ ਲਾਇਸੈਂਸ ਕੈਂਸਲ ਕਰਤਾ। ਔਰ ਦੂਜੀ ਗੱਲ ਦੇਖੋ, ਮੈਂ ਦੋ ਕੁ ਗੱਲਾਂ ਕਰਨੀਆਂ ਚਾਹੁੰਦਾ, ਤੁਸੀਂ ਮੈਨੂੰ ਟਾਈਮ ਬਹੁਤ ਘੱਟ ਦਿੰਦੇ ਆ। ਨੰਬਰ ਇੱਕ, ਇਹ ਜ਼ਿਆਦਾ ਜਾਣਦੇ ਹੈਗੇ ਆ, ਇਹ ਵੀ ਜਾਣਦੇ ਹੈਗੇ ਆ, ਜਿਹੜੀ ਕੈਮੀਕਲ ਲੈਬੋਰਟਰੀ ਹੈਗੀ ਆ ਉਸ ਦੇ ਵਿੱਚ ਐਵਰੀ ਮਿੰਟ 'ਤੇ ਇੱਕ ਨਾ ਇੱਕ ਪੁਲਿਸ ਆਫਿਸਰ ਆਉਂਦਾ ਰਹਿੰਦਾ ਹੈ, ਜਿਹੜੇ ਉਹ ਜਾਂ ਤਾਂ ਉਹ ਸੈਂਪਲ ਲੈ ਕੇ ਆਉਂਦੇ ਜਾਂ ਸੈਂਪਲਾਂ ਦੇ ਵਾਪਸੀ ਲੈ ਕੇ ਜਾਂਦੇ। ਸੁਰੱਖਿਆ ਵਿੱਚ ਸਨਮਾਰੀ ਹੋਈ ਹੈ। ਬਿਲਕੁਲ ਬਿਲਕੁਲ, ਮੇਰੀ ਗੱਲ ਸੁਣ ਲਓ, ਉਸ ਗੇਟ ਤੋਂ ਲੈ ਕੇ ਉਸ ਦੇ ਦਫ਼ਤਰ ਦੇ ਤੱਕ, ਹੁਣ ਤੁਸੀਂ ਅੱਜ ਡਿਪਰੈਸ਼ਨ ਦੀ ਗੱਲ ਕਰਦੇ ਆ, ਡਿਪਰੈਸ਼ਨ ਜਾ ਕੇ ਉੱਥੇ ਨਿਕਲਿਆ ਉਹਦੇ ਕਮਰੇ ਦੇ ਵਿੱਚ, ਬਾਹਰ ਚਪੜਾਸੀ ਖੜਾ ਹੋਊਗਾ, ਪੁਲਿਸ ਵਾਲੇ ਲੰਘਦੇ ਹੋਣਗੇ, ਸਾਰੇ ਲੰਘਦੇ ਹੋਣਗੇ, ਲੋਕਾਂ ਨੇ ਘੇਰਿਆ ਉਹਨੂੰ, ਇਹਦਾ ਮਤਲਬ ਇੰਨੀ ਪਬਲਿਕ ਉੱਥੇ ਹੈਗੀ ਸੀ। ਸੋ ਇਸ ਕਰਕੇ ਉਹ ਬੰਦਾ ਜਿਹੜਾ ਹੈਗਾ ਕ੍ਰਿਮੀਨਲ ਪ੍ਰਵਿਰਤੀ ਦਾ ਹੈਗਾ ਸੀ, ਅੱਜ ਡਿਪਰੈਸ਼ਨ ਕਹਿ ਲੈਣ। ਔਰ ਦੂਜੀ ਗੱਲ ਮੈਂ ਕਿੰਤੂ ਕੁਐਸਚਨ ਇਹ ਕਰ ਰਿਹਾ ਕਿ ਉਸ ਬੱਚੀ ਦਾ ਉਠਾਲਾ ਵੀ ਹੋ ਰਿਹਾ ਔਰ ਇਨਵੈਸਟੀਗੇਸ਼ਨ ਡਿਲੇ ਹੋ ਰਹੀ ਹੈ।
ਮੰਗੜ ਸਾਹਿਬ ਪਿਛਲੀ ਸਰਕਾਰ ਤੇ ਕੋਈ ਸਵਾਲ ਹੈਗਾ ਤੁਹਾਨੂੰ? ਦੇਖੋ ਜੀ, ਇਹ ਤਾਂ ਡਿਨਾਇਲ ਮੋਡ ਤੇ ਰਹਿੰਦੇ ਆ ਇਹਨਾਂ ਦਾ ਕੰਮ। ਸਨੇਹਾ ਚੋਰੀ ਦੇ ਮਰਡਰ ਮਾਮਲੇ ਵਿੱਚ ਪਿਛਲੀ ਸਰਕਾਰ ਤੇ ਕੋਈ ਸਵਾਲ ਹੈ ਤੁਹਾਡੇ ਮਨ ਵਿੱਚ ਕਿ ਨਹੀਂ? ਦੇਖੋ ਜੀ, ਪਿਛਲੀ ਸਰਕਾਰ ਇਹਨਾਂ ਦਾ ਡਿਨਾਇਲ ਮੋਡ ਹੈ। ਮੈਂ ਆਪਦੀ ਸਰਕਾਰ ਦਾ ਪੱਖ ਰੱਖਣਾ ਆ, ਮੈਂ ਆਪਦੀ ਸਰਕਾਰ ਦੀ ਹੀ ਗੱਲ ਕਰੂੰਗਾ। ਇਹਨਾਂ ਨੇ ਜੋ ਕੀਤਾ ਉਹਦਾ ਰਿਜ਼ਲਟ ਜਨਤਾ ਨੇ ਇਹਨਾਂ ਨੂੰ ਦੱਸਤਾ ਆ। ਹੁਣ ਮੈਂ ਬੂਟਾ ਸਿੰਘ ਜੀ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਬੂਟਾ ਸਿੰਘ ਜੀ, 2014 ਤੋਂ ਪਹਿਲਾਂ ਕੋਈ ਵੀ ਜਿਹੜਾ ਡਰੱਗਸ ਦੇ ਰਿਲੇਟਡ ਕੇਸ ਸੀਗਾ ਉਹਨੂੰ, ਜਿਹੜੇ ਜਦੋਂ ਉਹਦੇ 'ਤੇ ਕੇਸ ਹੋਇਆ ਸੀਗਾ ਉਹਨੂੰ ਕ੍ਰਿਮੀਨਲ ਉਹਦੇ 'ਚ ਨਹੀਂ ਕੀਤਾ ਜਾ ਰਿਹਾ ਸੀ। ਇਹ 2014 ਦੇ ਵਿੱਚ ਅਮੈਂਡਮੈਂਟ ਕੀਤੀ ਹੈ। ਉਸ ਤੋਂ ਪਹਿਲਾਂ ਕੋਰਟ ਨੇ 2001 ਦੇ ਵਿੱਚ ਕਾਨੂੰਨ ਬਹੁਤ ਸਾਰੇ ਬਣੇ ਆ ਮਾਨਸ ਸਾਹਿਬ, ਇਹੋ ਜਿਹੀ ਸਾਡੀ ਪ੍ਰਾਪਤਾਂ ਦੇ ਲੀਗਲ ਦਾ ਜਵਾਬ ਜਿੰਨੇ ਕਹੋਗੇ ਕਾਨੂੰਨ ਬਹੁਤ ਬਣੇ ਆ। ਸਾਰ ਭਾਈ ਕੀ ਹੋ ਰਹੀ ਹੈ? ਸਵਾਲ ਇਹ ਆ, ਸਵਾਲ ਇਹ ਆ, ਨਿਆਂ ਚੋਰੀ ਦੇ ਮਾਮਲੇ 'ਚ ਹੁਣ ਤੱਕ ਕੀ ਕੀਤਾ? ਕਾਰਵਾਈ ਕਰ ਰਹੇ ਆ ਜੀ। ਹੁਣ ਤੁਸੀਂ ਜੇ ਇਨਵੈਸਟੀਗੇਸ਼ਨ ਹੋਊਗੀ, ਥਰੂ ਹੋਊਗੀ, ਫਿਰ ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਕਾਰਵਾਈ ਕੀਤੀ ਹੈ। ਕਾਰਵਾਈ ਹੋਣ ਤਾਂ ਦਿਓ। ਇਨਵੈਸਟੀਗੇਸ਼ਨ ਹੈ ਉਹਦੇ ਬਾਰੇ, ਜਿਹੜੇ ਮੌਕੇ ਦੇ ਮੌਜੂਦ ਅਫਸਰ ਹੈ ਉਹਨਾਂ ਨੇ ਆਪਦੀ ਸਿਕਰੇਟਿਵ ਹਿਸਾਬ ਨਾਲ ਜੋ ਵੀ ਪਹਿਲੂ ਮਿਲੇ ਆ ਉਹਨੂੰ ਇਨਵੈਸਟੀਗੇਟ ਕਰਨਾ ਆ। ਸੋ ਇੱਥੇ ਮੇਰੇ ਖਿਆਲ ਨਾਲ ਐਪਰੋਪਰੀਏਟ ਨਹੀਂ ਹੈਗਾ ਇਸ ਵੇਲੇ ਕੋਈ ਵੀ ਕਮੈਂਟ ਕਰਨਾ ਵੀ ਜੀ ਕੀ ਮਿਲਿਆ ਕੀ ਨਹੀਂ ਮਿਲਿਆ। ਚਲੋ ਇੰਨਾ ਦੱਸ ਸਕਦੇ ਹੋ ਲਾਇਸੈਂਸ ਕਿੰਨੀ ਤਰੀਕ ਨੂੰ ਇਸ਼ੂ ਕੀਤਾ ਗਿਆ ਪ੍ਰਸ਼ਾਸਨ ਵੱਲੋਂ? ਉਹ ਵੀ 12 ਮਾਰਚ ਨੂੰ ਸਰ, 12 ਮਾਰਚ ਉਹ ਵੀ ਅੰਡਰ ਇਨਵੈਸਟੀਗੇਸ਼ਨ ਹੈ। ਕੁਝ ਵੀ ਨਹੀਂ ਦੱਸਣਾ ਚਾਹੁੰਦੇ, ਕੁਝ ਵੀ ਨਹੀਂ ਦੱਸਣਾ ਚਾਹੁੰਦੇ। ਮੈਂ ਕਹਿ ਜੀ ਮੰਗੜ ਸਾਹਿਬ ਤੁਹਾਡੀ ਜ਼ਬਾਨ ਤੇ ਤਾਲਾ ਕਿਨੇ ਲਾਤਾ? ਮੇਰੀ ਜ਼ਬਾਨ ਤੇ ਬਿਲਕੁਲ ਨਹੀਂ ਤਾਲਾ ਲੱਗਿਆ। ਲੋਕਾਂ ਤੋਂ ਡਰ ਲੱਗਦਾ ਪਿਆ, ਲੋਕ ਸਵਾਲ ਕਰਦੇ ਪਏ, ਇਹ ਸੋਸ਼ਲ ਮੀਡੀਆ ਤੇ ਦੁਨੀਆ ਭਰ ਦੇ ਵਿੱਚ ਚਰਚਾ ਚੱਲਦੀ ਪਈ ਹੈ। ਇੱਕ ਇਮਾਨਦਾਰ ਡਰੱਗ ਅਫਸਰ ਦਾ ਕਤਲ ਕਰ ਦਿੱਤਾ ਗਿਆ, ਉਹਦਾ ਜਵਾਬ ਕੀ ਦੋਗੇ? ਆ ਮੇਰੇ ਕੋਲ ਭਰਿਆ ਪਿਆ ਸੋਸ਼ਲ ਮੀਡੀਆ, ਆ ਲਓ, ਆ ਦੇਖੋ ਕਿਹੜੇ ਕਿਹੜੇ ਵੱਡੇ ਵੱਡੇ ਜਰਨਲਿਸਟ ਇਹ ਕਮੈਂਟ ਕਰਦੇ ਪਏ ਆ। ਪੜੋ ਇਹਨਾਂ ਨੂੰ, ਪੜੋ, ਆ ਲਓ ਕੀ ਜਵਾਬ ਦੋਗੇ ਇਹਨਾਂ ਦਾ? ਜਵਾਬ ਇਹ ਹੈ ਕਿ ਸਾਨੂੰ ਥੋੜਾ ਟਾਈਮ ਦਿਓ, ਇਨਵੈਸਟੀਗੇਸ਼ਨ ਹੋ ਜਾਏਗੀ। ਐਨੀਬਡੀ ਹੂ ਇਜ਼ ਰਿਸਪੋਨਸੀਬਲ, ਟਰਸਟ ਮੀ, ਕੈਪਟਨ ਸਾਹਿਬ ਨੇ ਬਹੁਤ ਸੀਰੀਅਸ ਨੋਟ ਤੇ ਇਹਨੂੰ ਕਿਹਾ ਵੀ ਕੋਈ ਵੀ ਬੰਦਾ ਜ਼ਿੰਮੇਵਾਰ ਹੈ। ਮੈਂ ਫਿਰ ਕਹਿਣਾ ਚਾਹੁੰਦਾ, ਭਾਵੇਂ ਉਹ ਕਿਸੇ ਮੰਤਰੀ ਦੇ ਘਰ ਤੱਕ ਇਲਜ਼ਾਮ ਬਹੁਤ ਲਾਉਂਦੇ ਹੋ। ਤੁਹਾਨੂੰ ਪਤਾ ਹੈ ਲਾਇਸੈਂਸ ਕਦੋਂ ਲਿੱਤਾ ਇਹਨਾਂ ਨੇ? ਦੇਖੋ, ਮੈਂ ਲਾਇਸੈਂਸ ਦੀ ਡੇਟ ਤੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਮੈਂ ਉਹ ਦੇਖਿਆ ਨਹੀਂ, ਪਰ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਉਹ ਕੋਡ ਆਫ ਕੰਡਕਟ ਤੋਂ ਬਾਅਦ ਲਿਖਾ ਲਿਆ ਵਾ, ਜਿਹੜੇ ਗ੍ਰੋਸ ਵਾਇਓਲੇਸ਼ਨ ਆਫ ਲਾਅ ਐਂਡ ਆਰਡਰ ਸਿਚੁਏਸ਼ਨ ਆ। ਜੇ ਉਸ ਤੋਂ ਬਾਅਦ ਲਿਆ, ਮੇਰੀ ਗੱਲ ਸੁਣੋ, ਮੈਂ ਇੱਥੇ ਤੱਕ ਆਉਂਦਾ, ਚੰਡੀਗੜ੍ਹ ਤੱਕ ਘੁੰਮਦਾ ਫਿਰਦਾ ਹੈਗਾ, ਮੇਰਾ ਅਸਲਾ ਜਿਹੜਾ ਹੈਗਾ ਤੁਸੀਂ ਜਮ੍ਹਾਂ ਕਰਾਇਆ ਵਾ ਹੈਗਾ, ਉਸ ਦਾ ਅਸਲਾ ਕਿਉਂ ਨਹੀਂ ਜਮ੍ਹਾਂ ਹੋਇਆ ਜਿਹੜਾ ਆਮ ਆਦਮੀ ਹੈਗਾ ਜਿਹਦੇ ਕੋਲ? ਕੋਡ ਆਫ ਕੰਡਕਟ ਦੇ ਦੌਰਾਨ ਤੁਸੀਂ ਇਨਵੈਸਟੀਗੇਸ਼ਨ ਦੇ ਮਾਮਲੇ ਵਿੱਚ ਤੁਸੀਂ ਕਹਿੰਦੇ ਮੈਂ ਟਿੱਪਣੀ ਨਹੀਂ ਕਰਨਾ ਚਾਹੁੰਦਾ ਗਾ, ਇਸ ਮਾਮਲੇ 'ਚ ਟਿੱਪਣੀ ਕਰ ਸਕਦੇ ਹੋ? ਇੱਕ ਲਾਇਸੈਂਸ ਕਦੋਂ ਲਿੱਤਾ ਗਿਆ, ਵੈਪਨ ਕਦੋਂ ਖਰੀਦਿਆ ਗਿਆ, ਇਸ 'ਤੇ ਟਿੱਪਣੀ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ? ਮੈਨੂੰ ਤਰੀਕਾ ਦਾ ਪਤਾ ਨਹੀਂ ਹੈਗਾ, ਪਰ ਕੋਡ ਆਫ ਕੰਡਕਟ ਲੱਗਿਆ ਹੋਇਆ ਹੈਗਾ। ਜੇ ਉਹਨੇ ਉਹਦਾ ਅਸਲਾ ਜਿਹੜਾ ਹੈਗਾ ਖਰੀਦਿਆ ਜਾਂ ਰੀਨਿਊ ਹੋਇਆ, ਵਟ ਐਵਰ ਇਜ਼ ਟੋਟਲੀ ਕੋਡ ਆਫ ਕੰਡਕਟ ਦਾ ਵਾਇਲੇਸ਼ਨ ਹੈਗਾ, ਔਰ ਸਾਡਾ ਜਿਹੜਾ ਇਲੈਕਸ਼ਨ ਕਮਿਸ਼ਨ ਚਾਹੇ ਉੱਥੇ ਦਾ ਹੈਗਾ ਚਾਹੇ ਇੱਥੇ ਦਾ ਪਿਆ ਸੁੱਤਾ ਪਿਆ ਹੈਗਾ, ਉਸ ਤਰ੍ਹਾਂ ਹੀ RIP ਮੈਂ ਕਹਾਂਗਾ, ਰੱਬ ਦੇ ਕੋਲ ਜਾ ਕੇ ਆਰਾਮ ਦੇ ਨਾਲ ਸੁੱਤਾ ਪਿਆ ਹੈਗਾ। ਦੈਟਸ ਅਨਫੋਰਚੁਨੇਟ ਥਿੰਗ, ਯੈਸ ਇਟਸ ਅ ਵਾਇਲੇਸ਼ਨ, ਔਰ ਇਹਦੇ ਲਈ ਐਡਮਿਨਿਸਟ੍ਰੇਸ਼ਨ, ਪੁਲਿਸ, ਪੂਰਾ ਸਰਕਾਰ ਰਿਸਪੋਂਸਿਬਲ ਹੈ। ਚਲੋ, ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਤੁਹਾਡਾ, ਮੰਗੜ ਸਾਹਿਬ ਤੁਹਾਡਾ, ਤਾਰਨੀ ਸਾਹਿਬ ਤੁਹਾਡਾ, ਬੁੱਢਾ ਸਿੰਘ ਬਰਾਕੀ ਤੁਹਾਡਾ। 10 ਸਾਲ ਬਾਅਦ ਬਦਲਾ ਲੈਣ ਵਾਲੀ ਥਿਊਰੀ ਵਿੱਚ ਕਿੰਨਾ ਦਮ ਹੈਗਾ, ਡਰੱਗ ਅਤੇ ਮਰਡਰ ਦਾ ਕਨੈਕਸ਼ਨ ਕੀ ਹੈਗਾ, ਬਹੁਤ ਸਾਰੇ ਸਵਾਲ ਅਸੀਂ ਕੀਤੇ ਆ। ਹਾਲਾਂਕਿ ਬਹੁਤ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦੀਆਂ ਨੇ ਜਿਨ੍ਹਾਂ ਨੂੰ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ, ਪਰ ਸਵਾਲ ਬਹੁਤ ਸਾਰੇ ਹੈਗੇ ਆ। ਉਹ ਸਵਾਲ ਆ ਜਦੋਂ ਪਬਲਿਕ ਡੋਮੇਨ ਵਿੱਚ ਆ ਜਾਣ ਤਾਂ ਫਿਰ ਉਹ ਸਵਾਲ ਪੁੱਛਣੇ ਲਾਜ਼ਮੀ ਹੋ ਜਾਂਦੇ ਆ। ਜਦੋਂ ਸਵਾਲ ਪੁੱਛਣੇ ਲਾਜ਼ਮੀ ਹੋ ਜਾਣ ਤਾਂ ਫਿਰ ਉਹਨਾਂ ਦੇ ਜਵਾਬ ਵੀ ਲੈਣੇ ਪੈਂਦੇ ਹੈਗੇ ਆ। ਜੇ ਜਵਾਬ ਨਹੀਂ ਮਿਲਣਗੇ ਤਾਂ ਸਵਾਲ ਵਾਰ ਵਾਰ ਪੁੱਛੇ ਜਾਣਗੇ, ਕਿਉਂਕਿ ਇਹੋ ਮਹੀਨਾ ਹੈਗਾ ਮਾਰਚ ਮਹੀਨਾ ਜਦੋਂ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਜਾ ਰਿਹਾ, ਅਤੇ ਉਦੋਂ ਇੱਕ ਇਮਾਨਦਾਰ ਪੁਲਿਸ ਅਫਸਰ ਦਾ ਉਸੇ ਮਹੀਨੇ ਦੇ ਵਿੱਚ ਮਰਡਰ ਹੋ ਜਾਵੇ ਤਾਂ ਫਿਰ ਔਰਤਾਂ ਦੀ ਸੁਰੱਖਿਆ ਦੇ ਦਾਅਵੇ ਕਰਨ ਵਾਲੀਆਂ ਸਰਕਾਰਾਂ ਇਸ ਦਾ ਜਵਾਬ ਕਦੋਂ ਦੇਣਗੀਆਂ? ਸਵਾਲ ਇੱਥੇ ਆ ਕੇ ਰੁਕਦਾ, ਫਿਰ ਤੁਹਾਨੂੰ ਵਾਪਸ ਅਸੀਂ ਆਏ ਹਾਂ ਵਾਰ ਵਾਰ, ਅਤੇ ਹੁਣ ਧੰਨਵਾਦ ਕਰਦੇ ਹਾਂ। ਅਤੇ ਇਹ ਇਸ ਐਪੀਸੋਡ ਦੀ ਬ੍ਰੇਕ ਹੈਗੀ, ਬ੍ਰੇਕ ਤੋਂ ਬਾਅਦ ਵਾਪਸ ਆ ਕੇ ਫਿਰ ਸਵਾਲ ਪੁੱਛਾਂਗੇ ਜਦੋਂ ਨੇਹਾ ਸ਼ੋਰੀ ਦੇ ਇੱਕ ਮਰਡਰ ਮਾਮਲੇ ਸਾਡੇ ਕੋਲ ਅਗਲੀ ਅਪਡੇਟ ਆਵੇਗੀ। ਬਹੁਤ ਧੰਨਵਾਦ।